ਪਰ ਉਹ ਸੁਪਨਾ ਹੀ ਸੀ। ਨਿੰਮੇ ਦੀ ਉਮਰ ਨਿਕਲਦੀ ਜਾਂਦੀ ਹੈ ਤੇ ਕਿਤੇ ਚਾਚੇ ਵਾਂਗੂ ਨਾ ਉਹ ਵੀ ਨਾ ਛੜਾ ਰਹਿ ਜੇ। ਕੁੜਾ ਕੋਈ ਨੀ ਗੁਆਂਢਣੇ, ਇਹ ਸਾਲ ਤਾਂ ਤੈਨੂੰ ਲੱਡੂ ਖਵਾ ਹੀ ਦੇਣੇ ਆ। ਹਾਂ ਨੀ ਰੋਲਦੂ ਦਾ ਪਾਪਾ ਰੋਟੀ ਖਾਂਦਾ ਸੀ, ਲਿਆ ਮੈਂ ਜਾ ਕੇ ਲੱਸੀ ਦੇ ਦਿਆਂ ਲੈ ਫੜ ਛੇਤੀ ਦੇਣੇ। ਹੋਰ ਕਹੂ ਉੱਥੇ ਜਾ ਕੇ ਬਹਿ ਗਈ। ਪੜਦੇ ਪੜਦੇ ਚਾਚਾ ਛੱਡੀ ਨਾ ਕੋਈ ਚਿੱਟਾ, ਪੜਦੇ ਸਾਰੇ ਇੰਨੀ ਛੇਤੀ ਚਿੱਟੇ ਪਤਾ ਨੀ ਕਿਵੇਂ ਆ ਗਏ, ਹਲੇ ਤਾਂ ਮੇਰੀ ਉਮਰ ਵੀ ਕੁਛ ਨੀ ਹੈ, 45-50 ਦਾ ਮਸਾ ਹੋਇਆ ਹੋਣਾ। ਹਲੇ ਚਾਹ ਡਫਲਾ, ਮੈਂ ਤੜਕੇ ਹੀ ਬਹਿ ਜਾਣਾ ਸ਼ੀਸ਼ਾ ਮੋਚਣਾ ਲੈ ਕੇ, 10 ਕੀ ਮਕਲਾਵਾ ਲੈਣ ਜਾਣਾ। ਮਕਲਾਵਾ ਵੀ ਆਜੂ, ਮੇਹਣੇ ਨਾ ਮਾਰਿਆ ਕਰ ਭਾਬੀ, ਰਾਂਝੇ ਨੂੰ ਵੀ ਓਹਦੀ ਭਾਬੀਆਂ ਨੇ ਇਹੀ ਮੇਹਣੇ ਮਾਰੇ ਸੀਗੇ, ਅਗਲਾ ਸਿਆਲਾਂ ਦੀ ਹੀਰ ਕੱਢ ਲਿਆਏ ਸੀ। ਹੀਰ ਦਾ ਤਾਂ ਮੈਨੂੰ ਪਤਾ ਨੀ, ਕਿਤੇ ਤੂੰ ਨਾ ਘਰੋਂ ਨਿਕਲ ਜੀ, ਨਾ ਜਿਹੜੇ ਵਿਚਾਰੇ ਜਵਾਕ ਨੂੰ ਦੇਖਣ ਆਉਣਾ ਹੈ ਉਹ ਤਾਂ ਅਜੇ ਨਹਾਤਾ ਨੀ। ਨਿੰਮੇ ਪੁੱਤ ਤੂੰ ਡੰਗਰ ਨਵਾ ਦੇ, ਨਾਲੇ ਪੁੱਤ ਤੂੰ ਨਾ ਲੀ, ਤੈਨੂੰ ਅੱਜ ਦੇਖਣ ਆਉਣਾ। ਠੀਕ ਹੈ ਬੇਬੇ। ਤੜਕੇ ਬਹਿ ਜਾਂਦਾ ਸ਼ੀਸ਼ਾ ਮੋਚਣਾ ਲੈ ਕੇ ਧੌਲੇ ਪੱਟਣ, ਨਾਲ ਬਹਾ ਲੋ ਨਿਆਣਿਆਂ ਨੂੰ। ਉਠ ਜਾ ਉਠ ਜਾ, ਜੋ ਜੋ ਦਿਨ ਚੜਦਾ ਮੂਧਾ ਹੋ ਪੈਂਦਾ। ਲੈ ਪੁੱਤ ਚਾਹ ਪੀ ਲਾ, ਤੇਰੇ ਬਾਈ ਨੂੰ ਨਾ ਅੱਜ ਦੇਖਣ ਵਾਲਿਆਂ ਨੇ ਆਉਣਾ। ਚਾਤੀ ਮੈਂ ਆ ਗਿਆ। ਪ੍ਰਾਣਾ ਲੈ ਕੇ? ਨਹੀਂ ਸੁਨੇਹਾ ਲੈ ਕੇ ਆਇਆ ਜੀ। ਕੀ? ਨੱਥੂ ਕੀ ਬੁੜੀ ਮਰ ਗਈ, ਕਹਿੰਦੇ ਕਰਤਾਰੋ ਤਾਈ ਨੂੰ ਲੈ ਗਿਆ, ਉਹ ਬੈਣ ਬਹੁਤ ਸੋਹਣੇ ਪਾਉਂਦੀ ਹੈ। ਫੁੱਟੇ ਮੂੰਹ ਤੇਰੇ ਇਹੋ ਜਿਹੇ ਦੇ, ਅੱਜ ਬਾਈ ਨੂੰ ਦੇਖਣ ਵਾਲੇ ਆ ਰਹੇ ਨੇ। ਲੈ ਫਿਰ ਤਾਂ ਸਵਾਲੀਏ ਕੱਪੜੇ, ਲੱਡੂ ਜਲੇਬੀਆਂ ਖਾਵਾਂਗੇ। ਖਾਵਾਂਗੇ ਹੁਣ ਵੀ ਖਾਵਾਂਗੇ, 6 ਮਹੀਨੇ ਬਾਅਦ ਵੀ ਖਾਵਾਂਗੇ। ਕੀ ਗੱਲ, ਥੋੜੀ ਜਿਹੀ ਸ਼ਮਾਹਾਂ ਜਵਾਕ ਹੁੰਦਾ। ਚਪਾ ਮੁੱਕੀ ਮਾਰ ਕੇ ਦੰਦ ਕੱਢ ਦੂੰ, ਜੇ ਬਾਈ ਦਾ ਵਿਆਹ ਹੋ ਤਾਂ ਮੇਰੀ ਵਾਰੀ ਆਊ, ਫੇਰ ਨਜ਼ਾਰੇ ਆਉਣਗੇ ਦੇਖੀ। ਤਾਈ ਦਿਲ ਚ ਲੱਡੂ ਫੁੱਟਦੇ ਨੇ ਤੇਰੇ, ਪੂਰਾ ਲਿਆ ਫੜਾ ਚਾਹ ਪੀਏ। ਭੁੱਖਤੇ ਸੀ ਉਹ, ਬੋਲੋ ਵੀ ਪੀ ਲਾ। ਓਏ ਛਾਪਾਂ ਤੇ ਹੱਥ ਜਾ ਫੇਰ ਕੇ ਸਵਾਦ ਆ ਜਾਂਦਾ, ਕਿਹੜੀ ਪਾਈਏ? ਆ ਠੀਕ ਆ। ਨਹੀਂ ਨਹੀਂ ਨਹੀਂ, ਇਸ ਮੋਟੀ ਉਂਗਲ ਚ ਪਾਵਾਂਗੇ ਨਿੰਮੇ ਦੀ ਰਿਸ਼ਤੇ ਦੀ ਛਾਪ। ਹੈ ਕੀ ਖਿਆਲ ਆ? ਲੈ ਜੀ ਤੂੰ ਤਾਂ ਉਹੀ ਮਲੰਗਾ ਵਾਂਗੂ ਕਰੀ ਜਾਂਦਾ, ਪਹਿਲਾਂ ਕਿਤੇ ਕਸਰ ਛੱਡੀ ਆ ਉਹਨਾਂ ਨੇ। ਮੈਂ ਤਾਂ ਕਹਿੰਦੀ ਆ ਜੀ ਤੂੰ ਸਾਰੀਆਂ ਪਾ, ਕਹਿਣਗੇ ਤੇ ਸਹੀ ਵੀ ਸਾਡਾ ਪਰੌਲਾ ਕਿੰਨਾ ਰੱਜਿਆ ਪੁੱਜਿਆ। ਅੱਛਾ ਅੱਛਾ ਠੀਕ ਹੈ ਠੀਕ ਹੈ, ਚੱਲ ਜਾ ਸਕੂਟਰ ਤੇ ਚਲਾ ਰੱਖ, ਮੈਂ ਹੁਣੇ ਆਇਆ ਜਾ। ਚੰਗਾ। ਓਏ ਯਾਰ ਮਿਹਨਤ ਦੀ ਕਮਾਈ ਆ, ਇੱਥੇ ਰੱਖ ਦੇਣਾ, ਨਹੀਂ ਤਾਂ ਕੁਛ ਚੋਰੀ ਕਰ ਲੂ। ਹਾਂ ਚਾਬੀ ਇੱਥੇ ਵੀ ਨਹੀਂ। ਦੀਦੀ ਚਾਬੀ ਕਿੱਥੇ ਆ? ਇੱਥੇ ਵੀ ਨਹੀਂ ਹੈਗੀ। ਉਹ ਚਾਬੀ ਨਹੀਂ ਦੀਦੀ, ਤੂੰ ਚਾਬੀ ਨੂੰ ਰੋਈ ਜਾਣਾ, ਇੱਥੇ ਸਕੂਟਰ ਵੀ ਨਹੀਂ ਦਿੰਦਾ। ਹੈ ਸਕੂਟਰ ਵੀ? ਉਹ ਥੋੜੀ ਬੇਬੇ ਚਾਬੀ ਨਹੀਂ ਦਿੰਦੀ। ਬੇਬੇ ਸਕੂਟਰ ਵੀ ਨਹੀਂ ਦਿੰਦਾ। ਤੁਸੀਂ ਚਾਬੀ ਦੇਖਣੀ ਹੈ ਕਿ ਸਕੂਟਰ ਦੇਖਣਾ? ਦੋਨੋਂ। ਉਹ ਤਾਂ ਹੁਣ ਹੱਥ ਨਹੀਂ ਦੇਖਣਗੇ। ਕਿਉਂ? ਗੁਲਾਬ ਸਾਰੇ ਲੈ ਕੇ ਗਿਆ ਹੋਇਆ। ਬੇਬੇ ਮੈਂ ਵੀ ਤਾਂ ਸਾਰੇ ਲੈ ਕੇ ਜਾਣਾ ਸੀ। ਤੁਸੀਂ ਸਾਰੇ ਬੜੇ ਰਹੇ ਹੋ, ਕੰਮ ਦਾ ਟੱਕਾ ਨਾ ਤੋੜਿਓ। ਇੱਕ ਤੁਹਾਡਾ ਪਿਓ ਹੈ ਜਿਹੜਾ ਸਾਰੇ ਵੱਢਦਾ ਨਹੀਂ, ਇੱਕ ਤੁਸੀਂ ਚਾਚਾ ਭਤੀਜਾ, ਸਾਰੇ ਨਿਕਲਦੇ ਨਹੀਂ। ਯਾਦ ਰੱਖੀ ਮੇਰੀ ਗੱਲ, ਕਿਸੇ ਦਿਨ ਤੈਨੂੰ ਸਾਰੇ ਤੂੰ ਐ ਭਜਾਉਣਾ ਜਿਵੇਂ ਚੌਂਕੇ ਤੋਂ ਕੁੱਤਾ ਭਜਾਈਦਾ ਹੁੰਦਾ। ਝਾਕਦਾ ਕੀ ਹੈ? ਲੈ ਜਾ ਆਪਣੇ ਬਹਿ ਨੂੰ ਸਾਈਕਲ ਤੇ, ਸਾਰੇ ਤੁਰੇ ਰਹਿੰਦੇ ਨੇ। ਓ ਬੱਲੇ ਬੱਲੇ ਬੱਲੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹੋ ਮੇਰਾ ਪੁੱਤ। ਸਤਿ ਸ਼੍ਰੀ ਅਕਾਲ ਜੀ। ਸਕੂਟਰ ਦੀ ਆਵਾਜ਼ ਸੁਣ ਕੇ ਐਂ ਲੱਗਿਆ ਬਾਗਸੋਂ ਆ ਗਿਆ। ਲੋ ਜੀ ਮੈਂ ਬਾਪੂ ਜੀ ਨਿੰਮੇ ਵਾਸਤੇ ਰਿਸ਼ਤਾ ਲਿਆ ਜੀ। ਪਰ ਅਸੀਂ ਤਾਂ ਭਾਗਸੋਂ ਨੂੰ ਉਡੀਕਦੇ ਸੀ, ਉਹਨੇ ਵੀ ਰਿਸ਼ਤਾ ਲੈ ਕੇ ਆਉਣਾ ਸੀ ਨਾ। ਉਹ ਕਰਾ ਦੂ ਰਿਸ਼ਤਾ ਤੁਹਾਡੇ ਜਵਾਕਾਂ ਨੂੰ, ਬਾਪੂ ਹੁਣੀ ਦੱਸਦੇ ਆ ਵੀ ਤੁਹਾਨੂੰ 100 ਝੂਠ ਬੋਲ ਕੇ ਤਾਂ ਇਹਦਾ ਆਪਣਾ ਰਿਸ਼ਤਾ ਹੋਇਆ ਸੀ। ਦੇਖੋ ਸੱਜਿਆ ਬੈਠਾ। ਓ ਸ਼ਾਬਾਸ਼ੇ ਸ਼ਾਬਾਸ਼ੇ ਪੁੱਤਰਾ, ਲੈ ਆ ਗਿਆ ਤੈਨੂੰ ਔੜ ਦੀਆਂ ਗੱਲਾਂ। ਤੇਰਾ ਰਿਸ਼ਤਾ ਕਿੰਨੇ ਕਰਵਾਇਆ ਸੀ? ਉਹ ਤਾਂ ਰੱਬ ਨੇ ਸੰਜੋਗ ਲਿਖੇ ਹੁੰਦੇ ਆਪੇ ਹੀ ਹੋ ਜਾਂਦਾ ਜਿੱਥੇ ਹੋਣਾ ਹੁੰਦਾ। ਤੇ ਸੰਜੋਗ ਬਣਾਇਆ ਕਿਹਨੇ ਸੀ? ਤੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਗੱਲ ਸੁਣੋ ਭਤੀਜ, ਜਿਹੜਾ ਬੰਦਾ ਨਾ ਤੇਰੇ ਵਰਗੇ ਬੰਦੇ ਦਾ ਰਿਸ਼ਤਾ ਕਰਵਾ ਸਕਦਾ ਉਹ ਸਭ ਦਾ ਕਰਵਾ ਸਕਦਾ। ਜਿਹੜਾ ਰਿਸ਼ਤਾ ਮੈਂ ਲੈ ਕੇ ਆਇਆ ਨਾ ਉਹ ਕੁੜੀਆਂ ਬਹੁਤ ਸੋਹਣੀਆਂ। ਅੱਛਾ ਤੇ ਮੇਰੀ ਵਾਲੀ ਦੇ ਮਾਤਾ ਨਿਕਲੀ ਹੋਣੀ ਹੈ? ਅਸੀਂ ਤਾਂ ਰੁਪਈਆ ਵੀ ਫੜ ਲਿਆ ਵੱਡੇ ਪਰਾਉਣੇ ਤੋਂ। ਤਾਂ ਕੀ ਹੋ ਗਿਆ, ਰੁਪਈਏ ਦੀ ਚੀਜ਼ੀ ਲੈ ਕੇ ਖਾ ਲੋ, ਕਿੰਨਾ ਕੁ ਹੁੰਦਾ ਰੁਪਈਆ? ਇਹਦਾ ਆਪਦੇ ਬਾਪੂ ਦਾ ਤਲਾਕ ਕਰਾਉਣ ਨੂੰ ਫਿਰਦਾ ਸੀ, ਕਹਿੰਦਾ ਬੇਬੇ ਨੂੰ ਛੱਡ ਦੇ, ਤੈਨੂੰ ਹੋਰ ਸਾਕ ਕਰਾ ਦੂ ਮੈਂ, ਸਾਪਾਂ ਦਾ ਲਾਲਚੀ ਹੈ ਸਾਪਾਂ ਦਾ, ਗੱਲਾਂ ਮਾਰਦੇ। ਰਿਸ਼ਤਾ ਤਾਂ ਉਹੀ ਹੋਊਗਾ ਜਿਹੜਾ ਮੈਂ ਕਰਾਉਣਾ। ਮੈਂ 10 ਤੋਲੇ ਸੋਨਾ ਪਵਾਉ ਬਸ। ਹਾਂ ਤੇ ਸਾਡੇ ਵਾਲੇ 20 ਤੋਲੇ ਕਢਾਈ ਫਿਰਦੇ ਆ, ਪੁੱਛ ਲੋ ਕੁੜੀ ਨੂੰ। ਮੈਂ ਸਕੂਟਰ ਦਵਾਉ? ਲੈ ਸਾਡੇ ਵਾਲੇ ਦੀ ਟਰੈਕਟਰ ਦੀ ਤਿਆਰੀ ਹੈ। ਮੈਂ ਨਿੰਮੇ ਨਾਲ ਸ਼ਿੰਦੇ ਨੂੰ ਵੀ ਰਿਸ਼ਤਾ ਕਰਾਉ। ਲੋ ਕਰ ਲੋ ਗੱਲ,
ਉਹ ਮੈਂ ਚਾਚੇ ਸਮੇਤ ਤਿੰਨਾਂ ਦਾ ਸਾਹ ਕਰਾਉ ਹੁਣ ਬੋਲ ਵੀਰੇ ਮੈਨੂੰ ਇਹਦੀ ਗੱਲ ਚ ਜ਼ਿਆਦਾ ਦਮ ਲੱਗਦਾ ਗੱਲ ਤਾਂ ਮੈਨੂੰ ਵੀ ਜਚੀ ਆ ਗੁਲਾਬ ਸਿੰਘ ਤੂੰ ਪੁੱਤ ਮਾੜਾ ਜਿਹਾ ਦਿਮਾਗ ਤੇ ਹੋਰ ਜ਼ੋਰ ਪਾ ਮੁੰਡਿਆਂ ਤੋਂ ਪਹਿਲਾਂ ਨਾ ਚੋਰਿਆਂ ਦਾ ਹੀ ਕਰਾ ਦੇ ਸ਼ਰਮ ਨਹੀਂ ਆਉਂਦੀ ਆਪਣਾ ਗੁਲਾਬ ਤੇਰੇ ਵਾਲਾ ਰਿਸ਼ਤਾ ਕਿਹੜੇ ਪਿੰਡੋਂ ਆ ਇਹ ਹੈਗਾ ਜੀ ਆਪਣੇ ਪਿੰਡੋਂ ਹਾਂ ਬੋਲ ਤੇ ਪਿੰਡ ਦਾ ਕਿਹੜਾ ਕੋਈ ਏਡਾ ਮਸਲਾ ਪਿੰਡ ਜਿਹੜਾ ਮਰਜ਼ੀ ਹੋਵੇ ਜਿਹੜੇ ਪਿੰਡੋਂ ਕਹੋਗੇ ਕਰਾ ਦੇਵਾਂਗੇ ਮੈਂ ਤਾਂ ਜਿਹੜੇ ਪਿੰਡੋਂ ਲੰਘ ਜਾਂ ਲੋਕੀ ਮੈਨੂੰ ਪਿੰਡੋਂ ਬਾਹਰ ਨਹੀਂ ਨਿਕਲਣ ਦਿੰਦੇ ਇਹਦੇ ਸਾਡੀ ਕੁੜੀ ਨੂੰ ਸਾਕਰਾ ਫੇਰ ਜਾਣ ਦਿੰਦੇ ਆ ਗੱਲਾਂ ਮਾਰਦੇ ਆ ਮੈਨੂੰ ਤਾਂ ਲੋਕ ਪੁੱਛ ਕੇ ਕੁੜੀ ਜੰਮਦੇ ਆ ਵੀ ਜੇ ਸਾਕਰਾਵੇਂਗਾ ਤਾਂ ਕੁੜੀ ਜੰਮ ਲਈਏ ਆਈ ਸਮਝ ਪੁੱਤ ਕੁੜੀ ਅਜੇ ਲੱਭੀ ਨੀ ਇਹਨੇ ਲੱਭਣੀ ਆ ਮੈਂ ਲੱਭੀ ਫਿਰਦਾ ਨਿੰਮੇ ਦੇ ਨਾਲ ਛਿੰਦੇ ਲਈ ਵੀ ਦੋ ਭੈਣਾਂ ਨੇ ਪਿਓ ਪੰਜ ਚਾਹ ਲੈਣ ਦੇਣ ਚੰਗਾ ਉੱਚਾ ਖਾਨਦਾਨ ਹੈ ਮੈਂ ਕਿਹਾ ਜੀ ਵਿਹੜੇ ਚ ਨਾ ਕੂੰਜਾ ਅੰਗ ਉਤਰਿਆ ਫਿਰਨਗੀਆਂ ਕੂੰਜਾ ਅੰਗ ਪੁੱਤ ਨਿੰਮੇ ਦੀ ਨਾ ਉਮਰ ਲੰਘਦੀ ਜਾਂਦੀ ਹੈ ਐਤਕੀ ਤੇਰੇ ਚਾਚੇ ਭਾਗ ਸੁੱਤ ਲੈ ਲੈਣੇ ਰਿਸ਼ਤਾ ਕਰ ਲੋ ਮਨ ਦੀਆਂ ਮਰਜ਼ੀਆਂ ਮੇਰਾ ਕਿਹਾ ਬਾਅਦ ਚ ਪਛਤਾਓਗੇ ਬਸ ਕੋਈ ਨੀ ਪੁੱਤ ਚੁੱਪ ਕਰ ਤੈਨੂੰ ਕੀ ਹੋਇਆ ਮੂੰਹ ਕਿਉਂ ਉਤਰਿਆ ਤੇਰਾ ਮੈਂ ਸੋਚਦੀ ਆ ਮੈਂ ਬਾਪੂ ਨੂੰ ਕਹਿ ਦਾਂ ਕੀ ਤਾਰੋ ਮੈਂ ਵਿਆਹ ਨਹੀਂ ਕਰਾਉਣਾ ਹੈ ਵਿਆਹ ਨਹੀਂ ਕਰਾਉਣਾ ਕਿਉਂ ਵਿਆਹ ਤੋਂ ਬਾਅਦ ਨਾ ਸਾਰੇ ਘਰ ਵਾਲੇ ਦਾਰੂ ਪੀ ਕੇ ਕੁੱਟਦੇ ਆ ਨਾਲੇ ਮੈਂ ਸੁਣਿਆ ਗਾਲਾਂ ਵੀ ਕੱਢਦੇ ਆ ਐ ਕਿਵੇਂ ਕੱਢਣਗੇ ਗਾਲਾਂ ਨਾਲੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਾਕੀ ਆਪਣਾ ਵਿਆਹ ਤਾਂ ਇੱਕੋ ਘਰੇ ਹੋ ਰਿਹਾ ਜੇ ਕੁਛ ਕਹਿਣਗੇ ਸਾਰੇ ਟੱਬਰ ਨੂੰ ਗੋਡਿਆਂ ਥੱਲੇ ਦੇ ਕੇ ਕੁੱਟਾਂਗੇ ਦੋਵੇਂ ਜਣੇ ਮੁੰਡੇ ਦੋਵੇਂ ਬਹੁਤ ਸੋਹਣੇ ਆ ਜੀ ਸੁੱਖ ਨਾਲ ਦੋਵਾਂ ਭਰਾਵਾਂ ਚ ਇਤਫਾਕ ਵੀ ਬਹੁਤ ਹੈ ਜੀ ਤੁਹਾਡੀਆਂ ਦੋਵੇਂ ਕੁੜੀਆਂ ਰਾਜ ਕਰਨਗੀਆਂ ਖਾਨਦਾਨ ਵੀ ਬਹੁਤ ਚੰਗਾ ਹੈ ਜੀ ਇਹੋ ਜਿਹੇ ਘਰ ਤਾਂ ਬੜੀ ਮੁਸ਼ਕਿਲ ਨਾਲ ਲੱਭਿਆ ਮਿਲਦੇ ਆ ਜੀ ਬਿਲਕੁਲ ਮੁੰਡੇ ਤਾਂ ਬਹੁਤ ਸੋਹਣੇ ਆ ਜੀ ਸਾਨੂੰ ਇਹ ਰਿਸ਼ਤਾ ਪਸੰਦ ਹੈ ਜੀ ਲੈ ਮੈਂ ਕਹਿੰਦਾ ਜੀ ਚੰਗੀ ਤਰ੍ਹਾਂ ਦੇਖ ਲੋ ਜੀ ਹੁਣ ਜਵਾਬ ਦੇਣਾ ਤਾਂ ਦੇ ਦੋ ਜੀ ਕੱਲ ਨੂੰ ਐਵੇਂ ਕਿਚਰ ਕਿਚਰ ਹੋਈ ਜਾਵੇ ਸਾਨੂੰ ਗੱਲ ਚੰਗੀ ਨਹੀਂ ਲੱਗਦੀ ਹੈ ਜੀ ਨਹੀਂ ਜੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਮੁੰਡੇ ਤਾਂ ਤੁਹਾਡੇ ਦੋਨੇ ਹੀ ਬਹੁਤ ਸੋਹਣੇ ਆ ਜੇ ਕੋਈ ਘਾਟ ਵੱਧ ਹੁੰਦੀ ਬਾਈ ਨੇ ਹੈ ਨਹੀਂ ਸੀ ਕਰਨੀ ਲੈ ਐ ਘਾਟ ਵੱਧ ਤਾਂ ਬੈਠ ਕੇ ਬੈਠੇ ਪਤਾ ਲੱਗਦਾ ਹੁੰਦਾ ਉਰੇ ਬਰੇ ਪਤਾ ਲੱਗਦਾ ਹੁੰਦਾ ਕੱਲ ਨੂੰ ਵਿਆਹੀਆਂ ਕੁੜੀਆਂ ਮੋੜ ਕੇ ਲੈ ਕੇ ਜਾਓਗੇ ਫਿਰ ਚੰਗੇ ਰਹੋਗੇ ਹੁਣ ਜਵਾਬ ਦੇਣਾ ਦੇ ਦਿਓ ਕਿਉਂ ਜਵਾਬ ਦੇਣਾ ਜੀ ਕਿਉਂ ਰਿਸ਼ਤਾ ਤੋੜਨਾ ਇਹੋ ਜਿਹੇ ਖਾਨਦਾਨ ਤਾਂ ਬੜੀ ਮੁਸ਼ਕਿਲ ਨਾਲ ਮਿਲਦੇ ਆ ਇਹੋ ਜਿਹੇ ਅੰਗ ਸੰਗ ਦੀਵਾ ਲੈ ਕੇ ਲੱਭੋ ਤਾਂ ਨਹੀਂ ਮਿਲਦੇ ਉਹ ਮੈਂ ਕਹਿੰਦਾ ਜੀ ਚੰਗੀ ਤਰ੍ਹਾਂ ਦੇਖ ਲੈਂਦੇ ਜੀ ਕਾਹਦੀ ਕਾਲੀ ਹੈ ਜੀ ਨਾ ਚੰਗੀ ਤਰ੍ਹਾਂ ਦੇਖਣ ਨੂੰ ਮੰਜੇ ਤੇ ਪਾ ਕੇ ਦੇਖ ਲੈਣ ਮੁੰਡੇ ਨੂੰ ਤੈਨੂੰ ਦੇਖਣਾ ਸੀ ਚੰਗੀ ਤਰ੍ਹਾਂ ਉਹ ਸਾਥੋਂ ਦੇਖ ਨਹੀਂ ਹੋਇਆ ਕੀ ਕਿਹਾ ਦੇਖੋ ਜੀ ਤੁਹਾਡੇ ਵੀ ਰਿਸ਼ਤਾ ਪਸੰਦ ਹੈ ਹਾਂਜੀ ਸਾਡੇ ਵੀ ਫਿਰ ਦੇਰ ਕਾਹਦੀ ਉਹ ਭਾਗ ਸਿਆ ਕਰਵਾ ਮੂੰਹ ਮਿੱਠਾ ਤੁਹਾਡੇ ਇੱਕ ਦੂਜੇ ਨਾਲ ਕਰਾਉਂਗੇ ਘਰ ਚ ਸਾਰ ਲਿਆ ਤੰਦਰੋ ਨਹੀਂ ਜਿਵੇਂ ਅਸੀਂ ਦੋਨੇ ਭਾਈ ਭਾਈ ਆ ਉਹਨਾਂ ਨੇ ਭੈਣਾਂ ਭੈਣਾਂ ਨੇ ਅੱਛਾ ਇੱਕੋ ਭੱਠੇ ਦੀਆਂ ਇੱਟਾਂ ਲੈ ਫਿਰ ਹੁਣ ਆਊਗਾ ਨਜ਼ਾਰਾ ਉਹ ਛੱਡ ਦੇ ਜੱਫੀ ਹੁਣ ਉਹ ਬਚਾ ਕੇ ਵੀ ਰੱਖ ਲਾ ਕੁਝ ਜੱਫੀਆਂ ਬਾਅਦ ਚ ਵੀ ਕੰਮ ਆਉਣੀਆਂ ਭਾਈ ਸੁੱਤਾ ਤਾਂ ਨਹੀਂ ਭਾਈ ਇੱਕ ਗੱਲ ਕਹਾਂ ਹਾਂ ਬੋਲ ਭਾਈ ਯਾਰ ਕਿੰਨਾ ਨਜ਼ਾਰਾ ਹੋਊਗਾ ਆਪਾਂ ਦੋਨੇ ਜਣੇ ਇਕੱਠੇ ਬਰਾਤ ਜਾਵਾਂਗੇ ਇੱਕੇ ਜੇ ਸਿਰੇ ਬੰਨ ਕੇ ਇੱਕੇ ਜੇ ਪੱਗਾਂ ਬੰਨ ਕੇ ਭਾਈ ਬੈਠ ਕੇ ਮੇਰੀ ਚਵਾਰਾ ਤੇਰਾ ਮੈਂ ਅਵਦਾਲੀ ਨੂੰ ਕਹਿ ਦੂੰਗਾ ਤੜਕੇ ਦਾ ਰੋਟੀ ਟੁੱਕ ਕਰ ਲਿਆ ਕਰੂਗੀ ਰਾਤ ਵਾਲੇ ਨੂੰ ਤਾਂ ਅਵਦਾਲੀ ਨੂੰ ਕਹਿ ਨਹੀਂ ਚੰਗਾ ਬੱਲੇ ਹੋਏ ਵੱਡਿਆ ਸਿਆਣੇ ਆ ਤੈਨੂੰ ਐ ਆ ਕਿ ਤੇਰੀ ਵਾਲੀ ਤੜਕੇ ਵਿਹਲੀ ਹੋ ਜਾ ਕਰੂ ਚੋਲ ਮੋਲ ਕਰ ਨੂੰ ਹਨਾ ਕਿ ਮੇਰੇ ਵਾਲੀ ਫਸੀ ਨੂੰ ਆਥਣ ਤੱਕ ਚੁੱਲੇ ਚ ਫੂਕਾ ਮਾਰਨ ਭਾਈ ਮੈਂ ਇੱਕ ਹੋਰ ਗੱਲ ਕਹਾਂ ਬਾਈ ਆਪਣਾ ਇਕੱਠਿਆਂ ਦਾ ਤਾਂ ਵਿਆਹ ਹੋ ਜੂਗਾ ਫਿਰ ਆਪਣੇ ਨਿਆਣੇ ਵੀ ਇਕੱਠੇ ਹੀ ਹੋਣਗੇ ਜਿਹੇ ਜੇ ਤੇਰੇ ਲੱਛਣ ਹੈ ਤੇਰੇ ਹੀ ਹੋਣਗੇ ਪਹਿਲਾਂ ਸਬਰ ਨਹੀਂ ਹੈ ਇਹਨੂੰ ਭਾਈ ਜਾਗਦਾ ਭਾਈ ਯਾਰ ਮੈਂ ਤਾਂ ਆਪਦੇ ਦੇਖੀ ਵੀ ਨੀ ਕਿਹੋ ਜਿਹੀ
ਉਹ ਮੇਰੇ ਵਰਗੀਆਂ ਹੀ ਹੋਣਗੀਆਂ ਬਸ ਦਾੜੀ ਮੁੱਛਾਂ ਨਹੀਂ ਹੋਣਗੀਆਂ ਉਹਨਾਂ ਦੇ ਉਹ ਟਿਕ ਜਾ ਸੌ ਜਾ ਚੁੱਪ ਕਰਕੇ ਚਾਚਾ ਕੀ ਕਰੀਏ ਯਾਰ ਨੀਂਦ ਨਹੀਂ ਆਉਂਦੀ ਮੈਂ ਡਾਂਸ ਆ ਗਈ ਆ ਗਈ ਮੈਂ ਇਹਨੂੰ ਲੋਰੀ ਸੁਣਾਵਾਂ ਆ ਗਈ ਚਾਚੇ ਆ ਗਈ ਨਾ ਮੈਂ ਨੀ ਰੋਕਦਾ ਮੈਂ ਤਾਂ ਜਾਊਂਗਾ ਹੁਣ ਤੁਹਾਨੂੰ ਦੱਸਦਾ ਮੈਂ ਤੁਸੀਂ ਤਾਂ ਘਰੇ ਬੁਲਾ ਕੇ ਬੰਦੇ ਦੀ ਬੇਇੱਜ਼ਤੀ ਕਰਦੇ ਹੋ ਪਹਿਲਾਂ ਤੁਸੀਂ ਉਹ ਵਿੰਗੀਆਂ ਜਿਹੀਆਂ ਜਲੇਬੀਆਂ ਮੇਰੇ ਮੂਹਰੇ ਧਰਤੀਆਂ ਫਿਰ ਉਹ ਫਿੱਕੇ ਦੇ ਗੁਲਾਬ ਜਾਮਣ ਮੇਰੇ ਮੱਥੇ ਮਾਰੇ ਤੁਸੀਂ ਚਟਨੀ ਨਾਲ ਗੁਲਾਬ ਜਾਮਣਾ ਖਾਏਗਾ ਫਿਰ ਫਿੱਕੀਆਂ ਲੱਗਣੀਆਂ ਸੱਚੀ ਗੱਲ ਆ ਦੇਖ ਤੇਰੇ ਅੱਗੇ ਹੱਥ ਜੋੜੇ ਛੋਟੇ ਪ੍ਰਾਹੁਣੇ ਐ ਨੀ ਕਰੀਦਾ ਮੈਂ ਕਹਿਤਾ ਨਾ ਮੈਂ ਜਾਊਂਗਾ ਤੁਹਾਡੇ ਕੋਲ ਚੰਗੇ ਬੰਦੇ ਦੀ ਕਦਰ ਹੀ ਨਹੀਂ ਹੈ ਮਲੰਗ ਬੰਦੇ ਪਿੱਛੇ ਸਾਰੇ ਪੂਸਾਂ ਹਲਾਈ ਜਾਂਦੇ ਹੋ ਤੁਸੀਂ ਨਾ ਪੁੱਤ ਨਾ ਐ ਨਾ ਜਾ ਦੋ ਦਿਨਾਂ ਨਾ ਜਾ ਮੈਂ ਮਾਫੀ ਮੰਗ ਲੈਣੀ ਹੈ ਤੇਥੋਂ ਮੰਗ ਲਓ ਮਾਫੀ 100 ਵਾਰ ਮੰਗ ਲਓ ਪਹਿਲਾਂ ਰਿਸ਼ਤਾ ਕਰ ਲਿਆ ਚਾਚੇ ਤੋਂ ਮੈਂ ਕਿਹਾ ਜੀ ਮੰਨ ਜੋ ਕਿਉਂ ਜਿੱਦ ਕਰਦੇ ਹੋ ਮਸਾ ਮਸਾ ਤੇ ਮੇਰੇ ਵੀਰਾਂ ਦਾ ਵਿਆਹ ਆਇਆ ਤੇ ਨਾਲੇ ਕਹਿੰਦੇ ਨੇ ਕਲੇਸ਼ ਕਰਨ ਨਾਲ ਨਾ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਤੂੰ ਰੇ ਰਹਿਣਾ ਤਾਂ ਭਾਵੇਂ ਦੀ ਪੱਕੀ ਰਹਿ ਜਾ ਮੈਂ ਤਾਂ ਹੁਣ ਦਾ ਗਿਆ ਮੈਂ ਨਹੀਂ ਮੁੜਦਾ ਮੈਂ ਤਾਂ ਚੱਲਿਆ ਓ ਨਾ ਨਾ ਕਰੀ ਹੱਥ ਲਾ ਮੈਂ ਜਾਣਾ ਬਸ ਖੜੇ ਖੜੇ ਮੈਂ ਜਾਊਂਗਾ ਸਾਰੇ ਕਦੀ ਰੋਕ ਰਹੇ ਮੰਨ ਜਾ ਮੈਂ ਤਾਂ ਜਾਊਂਗਾ ਕਹਿ ਜਾਊਂਗਾ ਤਾਂ ਜਾਊਂਗਾ ਬਸ ਜਾ ਫਿਰ ਚੱਲ ਫਿਰ ਜੇ ਇੰਨੇ ਹਾੜੇ ਕੱਢਦੇ ਹੋ ਤਾਂ ਰੁਕ ਜਾਣਾ ਮੈਂ ਤੁਹਾਨੂੰ ਦੱਸਦਾ ਮੈਂ ਬੰਦਾ ਬਹੁਤ ਅਣਖੀ ਆ ਕਹੇ ਤਾਂ ਅਸੀਂ ਜਾਣਾ ਇਹਦਾ ਮੈਂ ਜਾਂਦਾ ਇਹਦਾ ਚਾਚੇ ਨੇ ਬਸ ਗੁੱਟ ਫੜ ਕੇ ਰੋਕ ਲਿਆ ਰੁਕ ਕੇ ਕਿਆ ਕਰੀਏ ਤੂੰ ਖੜੀ ਕੀ ਕਰਦੀ ਆ ਜਾ ਚਾਹ ਕਰਕੇ ਲਿਆ ਜਾ ਮੇਰੀ ਜਾ ਪੁੱਤ ਜਾ ਸ਼ੱਕਰ ਬਾਰੇ ਲਿਆ ਵੀ ਨਾਲ ਲੈ ਧੀ ਆ ਤੇਰੀ ਨਣਦ ਦਾ ਸੂਟ ਆ ਮੁੰਦੀ ਤੇਰੇ ਨੰਦੋਈਏ ਦੀ ਆ ਵੇਖ ਠੀਕ ਹੈ ਇੰਨਾ ਸਮਾਨ ਦੇਣ ਦੀ ਕੀ ਲੋੜ ਸੀ ਮਾਸੀ ਇੰਨੀਆਂ ਸੋਹਣੀਆਂ ਕੁੜੀਆਂ ਨੇ ਸਾਡੀਆਂ ਨਾ ਬਾਈ ਇਹ ਤਾਂ ਪੁੱਠਾ ਰਿਵਾਜ ਆ ਇੱਕ ਤਾਂ ਧੀਆਂ ਤੋਰੋ ਨਾਲੇ ਅੰਤਾਂ ਦਾ ਸਮਾਨ ਦਿਓ ਕੀ ਕਰੀਏ ਧੀਏ ਇਹ ਸਭ ਕੁਛ ਤਾਂ ਕਰਨਾ ਪੈਂਦਾ ਹੈ ਤੂੰ ਕਹਿ ਦੀ ਆਪਦੀ ਮਾਂ ਨੂੰ ਤੈਨੂੰ ਨਾ ਦਊਗੀ ਆਪਣੇ ਆ ਗਏ ਜੀ ਹਾਂ ਆ ਲੈ ਫੱਟੂ ਮਾਂ ਲੈ ਕੀ ਗੱਲ ਹੈ ਕੁੜੀਏ ਐਵੇਂ ਕੀਤਾ ਹੈ ਬਾਪੂ ਮੇਰਾ ਉੱਥੇ ਜੀ ਨਹੀਂ ਲੱਗਣਾ ਜੀ ਤਾਂ ਸਾਡਾ ਵੀ ਨਹੀਂ ਲੱਗਣਾ ਧੀਏ ਸਾਡਾ ਬਸ ਚੱਲੇ ਤਾਂ ਅਸੀਂ ਕਦੇ ਤੁਰੀਏ ਹੀ ਨਾ ਪਰ ਕੀ ਕਰੀਏ ਧੀਏ ਚੰਦਰੇ ਜੱਗ ਦੀ ਰੀਤ ਹੀ ਇਹੀ ਹੈ ਬੇਬੇ ਆ ਚੰਨੋ ਦੀ ਦਾਜ ਦੀ ਥਾਲੀ ਤੇ ਕਿਹਦਾ ਨਾਂ ਲਿਖਿਆ ਆ ਨਿਰਮਲ ਸਿੰਘ ਬੇਬੇ ਇਹਨੂੰ ਵੀ ਲੱਗ ਜੂਗਾ ਪਤਾ ਜਦ ਇਹਦੇ ਆਲੇ ਦਾ ਨਾਂ ਲਿਖਾਵਾਂਗੇ ਸ਼ਿੰਦਾ ਬਾਲਿਆ ਤੱਤਿਆ ਆ ਜਿਹੜੀ ਖਿੱਚੀ ਜਾਂਦਾ ਨਾ ਆ ਮੇਰੀ ਆ ਤੇਰੀ ਵਾਲੀ ਦੀ ਤਾਂ ਆਇਆ ਆ ਆਪਾਂ ਕਦੋਂ ਪਵਾਂਗੇ ਤੂੰ ਮੇਰੇ ਨਾਲ ਪੈਣਾ ਅੱਜ ਉਹ ਵੀ ਨਹੀਂ ਮਤਲਬ
समझ नहीं गल थोड़ी ठंड रख मेल गेल तो सोलन दे सो जागे आप ठीक है करती जे बरात ले आ गए पता तेरों मेरी सेवा ही नहीं करानी तब बराते मेनु छणकने भी ओनु लेके गए सी प्राणिया क्यों महा दे आटे मंगू आकड़ा बैठा बंदर सुटे घर पिछे ढगे झुल नहीं पाते जेहे थोड़े कुड़म ने मलनी का कंबल पाया मेरे को फिर निमे सोहर का कसूर होया न बापू जी ज्यादा चलाक न बन एक कसूर सारा थोड़े बड़े प्रौने दे इने आप दे वर के नांगे कुड़े में टकराते थोनू गाल सुनो शुतुर मुर्गा जा जे तू इना जी कुड़ी ना व्याह है ना ते मेरे बकायदा आनंद कारज होए थे आखिर वड्डा प्रौना मैं इस घर था ताडी चाची नाल तो मदरा तू बड़ा प्रौना आपा तो जीजे वाला भाई बेहा फुफड़ ताया प्रौना छोटा परौना दोवे गुटे जान एना दोनों नू पा दे की पैग छिंदिया की करदा यार अज इथे पै जा बाकी तो सब नु सुन दे सब ने उठना जल्दी सवेरे यार शुक्र है तू इथे पै मैं नहीं यार मैं तो जबारे मूहरे पाऊंगा जा जिथे पैना पै जा चल कुड़े गहां नू हो जा अब परां नू मड़े तू परां होवे अब मड़ मड़ परां होवे ए तेनू कहया बाहर हो जा मैं बैठना अंदर चल भी गड़ी तोर छोटी लई हजे दाज दे जोड़ना तैयार करना दाज दे मतलब बिस्तरे मैं बिना बिस्तर मैनू नहीं पता मैं मेरी घर वाली लिया करो मेरी गल सुन कमलिया साल बाद देंगे तेरा मकलावा आ चलिए चल आजा मेरा पुत्र आजा रोटी खिला हुंदा तेरे अली ता बेल दे भांडे मुंगी मोड़ती है ना 96
एक फिर घट गया यार, तीन हरी गले मैथों नहीं पूरी होते, मैं चला आ जेड़े थाल दे पाउंदे ना फुफड़ दे चिप पा जाके लोकां दी कुंडली दे विच सनी बैठिया हुंदा है, इहदी कुंडली दे विच चौंकड़ा मार के इहदा फुफड़ी बह गया ऐ करके। वैसे आही साहब के ते मैं कराया हुंदा ना, क्या मजाल सी कि तियां वाले दिन भी कुड़ी किते पेकी गेड़ा कड्डे हुंदी। गल तां तेरी ठीक है छोटे परौणे, ए मुकलावे आला टंटा जे ब्याह दे नाल ही निबड़ जाए ते निबड़ जाए, नहीं तां कच्च दे गलास वर्गा काम हुंदा है, डर ही लग्या रहिंदा है कि कदों तिड़क जाए। क्यों परौणे, रोटी ले जा तुम्हारे च नाले बदाम वाली खीर ले जी पाके। ओए आ तू भी कोई मूली माली चकला, खीर वाले दा खीरा खाई जांदे है। लो ई चको जिस मेनू ना पया, मैं एक दो पी बैठा मेनू चढ़ जूगी, ए चढ़ू दा गुस्सा चढ़ू। हैं चको साकलो साकलो, परौने रोई रोई नहीं सेवा करते हुंदे, वो भी सॉरी आके। बाकी गल ये भी सिरा साक जरूर ला, पर गुस्से जाके हुण बचोला नहीं उठना, मेनू पता है हालांकि कसूर ते बचोले दा है। बंदे च दिलेरी होनी चाहिदी है जिवें मेरे च, मेरे आले बचोले दा कसूर भी कोई नहीं सीगा, फिर भी मैं मंडी दे बिच खड़ा के चंपिया उन्नू। आ हुंदी है मर्द आली गल, बाकी भाई साडी कौन सुनदा, ऐसा मैं प्रौना ही ना, वो भी छोटा जी है। छोटा बड़ा कुछ नहीं हुंदा, प्रौना तो प्रौना ही हुंदा, वो थुआ छोटा जा हुंदा, पर डंग मारदा डाट पवा देंदा बंदे। सोला ने सच्ची गल कही है, तेनू तो बहू दा मुंह भी नहीं दिखाया। मैं मेरी गल मनो है, शेर बन शेर बचोले दी लत तो रिश्ता दोए तोड़ दे, ओ कराओ लत नू प्लास्टर तो मैं कराउना तेनू रिश्ता। भाई फिर मकलावा भी आजू, ले मकलावा तो सोरे पे जाओ, ब्याह पे माती दो दिन लेट हो जे, तेनू तो पतंदरा हाले ता ही उन्होंने बहू दा मुंह नहीं दिखाया, जे जट ने नंदा ते कुंडना चकाते ता की कहेगा, फिर आउन भी कला ही जाएगा। बाकी गल एक वीरे, कोठी से चढ़ के ललकारा नहीं मारना, और इधर दी लंघ के ओथे खलो के मरदा वांगू किते एवें फुफड़ दे ना गल पै जी जाके, हस पुआई इत्थों जरा चाचा मरदने लंघन भाई, ए आ बन गया रास्ता, आ मार के हड़ ते देखी हुणे मरदे इधर दी जांदा बिना जुत्ती पाए। चक के दे मेरा मकलावा नहीं आऊ, आऊगा मकलावा आऊगा, एक नी दो दो मकलावे आउणगे, मेरा जीजा लेके आऊगा, वड्डा जीजा लेके आऊगा। हाय हाय भूआ, आ वड्डा जीजा केड़ा आ गया, चुप कर जानी, इन्नी तो डफी फिरदा धौंकी जान दे। देखो भाई आ जोड़े हाथ आपा नी किसे गल जांदे, किसे नी समझना भाई मैं चक्या इहनू, अंदर बहुत गुस्सा, अग अग उसे बैठा करी जाता, फुफड़ फेंटना फुफड़ फेंटना, इस बड़ा आ गया मैं अच्छा बस कमरे तू गल सुन ला मेरी, तेन दसा मेनू नी पता तू मेरे चंगा नहीं किया, मेनू मेरी घर आली का मूह खा, मेनू मेरी घर आली का मूह खा, मेनू मेरी घर आली लिया कर फुफड़ा, तू चंगा नहीं किया मेरे नाल। होर की करना दादे मंगाउणिया ने टप्पण तो बिना,
लो जी तुहाडे दोवे मुंडे व्याह गए तुहाडी चिंता खत्म। नी करतारो हां दस मेरे रुलदू नु भी रिश्ता करा इनू भाग सिओ नु कह ए ता बलाई सोने रिश्ते कराउंदा है। नी करा दूंगा कानू फिकर करदी है कह दूंगी भाग सिओ नु। चंगा भेणे मैं ता लस्सी लैण आई सी मैं चलदी है रुलदू दा पापा कहू ओथे ही जाके बह गई छेती जा पर छेती बाबा ओथे भी ते छेती जांदा इहदे मुंडे दा घर भी बसदा करी दिंदे आ। लो लै भैणा लै भाई मुबारक वड्डे परोणिया हो गया तेरी अगली मंत्री दा भी इंतजाम। बस बस होर नहीं बस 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 उधर बंदर नचदा होणा सारे उधर लगे हो इधर भी देख लो कोई की गल होगी छोटे परौणिया थोनू पता है किसे नू मैं रात दा रुस्या पिया है। ले पुत सानू की पता है हुण लग गया पता लग गया हुण तो पता लग गया तो हुण थोड़े संगल पे है तो हुण उठ के आ जाओ मना लो कोई परौणे नू फड़ लो पैर जिन्हें फड़ने आके। ले भाई सुख शांति नाल अपना कार्ज सिरे चढ़ गया ले फिर इसे खुशी च लड्डू खा। भाग सिया तू ए दस भी मेरी धी का की हाल है। ਤੁਹਾਡੀ ਧੀ ਬਿਲਕੁਲ ਠੀਕ ਠਾਕ ਹੈ ਜੀ ਉਹ ਤਾਂ ਉਸ ਪਰਿਵਾਰ ਚ ਰਚ ਮਿਚ ਗਈ ਹੈ ਸਗੋਂ ਬਹੁਤ ਖੁਸ਼ ਆ। ਬਸ ਜੀ ਮਹਾਰਾਜ ਅੱਗੇ ਇਹੀ ਅਰਦਾਸ ਹੈ ਵੀ ਸਾਡੇ ਦੋਹਾਂ ਟੱਬਰਾਂ ਚ ਐਂ ਤਫਾਕ ਬਣਿਆ ਰਹੇ ਹੈਂ ਸਭ ਰੱਬ ਦੇ ਹੱਥ ਚ ਜੀ ਉਹਨਾਂ ਨੂੰ ਤਾਂ ਹੁਣ ਤਾਰੋ ਦੀ ਉਡੀਕ ਆ। ਅੱਛਾ ਲੈ ਇਹ ਤਾਂ ਤੇਰੀ ਉਡੀਕ ਕਰਦੇ ਨੇ ਵੈਸੇ ਤੂੰ ਕਹਿੰਦੀ ਤੇ ਮੈਂ ਮਾਸੀ ਨਾਲ ਗੱਲ ਕਰਾਂ ਤੈਨੂੰ ਵੀ ਭੇਜਦੇ ਨੇ ਤੇਰੇ ਸਾਰੇ ਘਰ ਚੁੱਕਣੀ ਕਿਵੇਂ ਭੰਕੀ ਜਾਂਦੀ ਵਿਚੋਲੇ ਦੇ ਨਾਲ ਕਦ ਤੱਕ ਇੱਥੇ ਬੈਠੀ ਰਹਿਣਾ ਤੂੰ ਮਾਸੀ ਸੁਣ ਤੂੰ ਚੁੱਪ ਕਰ ਲਈ ਮੈਂ ਮਾਸੀ ਸੁਣ ਤਾਰੋ ਕਹਿੰਦੀ ਹੈ ਕਿ ਉਹਨੇ ਚੁੱਪ ਕਰ ਉਲਟ ਪੁੱਤ ਡੰਗਰਾਂ ਨੂੰ ਪੱਠੇ ਪੁੱਠੇ ਪਾ ਦੇ ਸ਼ਿੰਦੇ ਉੱਠ ਮੇਰਾ ਪੁੱਤ ਗੋਡੇ ਗੋਡੇ ਦਿਨ ਚੜ ਗਿਆ ਦੇਖ ਉੱਠ ਮੇਰਾ ਪੁੱਤ ਬੇ ਪੁੱਤ ਖੇਤਾਂ ਨੂੰ ਜਾਣਾ ਭਾਈ ਕਿੱਥੇ ਉਹਨੂੰ ਕਿਉਂ ਨਹੀਂ ਕਹਿੰਦੇ ਬੇ ਪੁੱਤ ਐਂ ਕਿਉਂ ਕਰਦਾ ਉਹਦਾ ਤਾਂ ਹੁਣ ਵਿਆਹ ਹੋ ਗਿਆ ਉੱਠ ਮੇਰਾ ਪੁੱਤ ਉੱਠ ਮੇਰਾ ਵੀ ਤਾਂ ਵਿਆਹ ਹੀ ਹੋਇਆ ਬੇਬੇ ਮੇਰੀ ਕਿਹੜਾ ਛੱਟੀ ਹੋਈ ਹੈ ਉਹਦਾ ਤਾਂ ਮਕਲਾਵਾ ਹੋ ਗਿਆ ਤੇਰਾ ਹਲੇ ਲਿਆਉਣਾ ਲੈ ਮੇਰਾ ਪੁੱਤ ਚਾਹ ਪੀ ਲਈ ਤੇ ਨਾਲੇ ਕੱਪੜੇ ਬਦਲ ਲਈ ਬਾਲਾ ਸਿਆਣਾ ਤਾਂ ਮੇਰਾ ਪੁੱਤ ਓਏ ਉਤਰਿਆ ਥੱਲੇ ਕਿਉਂ ਨੈਣਾ ਹੋਏ ਤੇ ਉਤਰੇਗਾ ਕੀ ਗੱਲ ਤੂੰ ਇੰਨਾ ਸੰਗਦੀ ਕਿਉਂ ਹੈ ਮੇਰੇ ਕੋਲੋਂ ਮੈਂ ਤੈਨੂੰ ਪਸੰਦ ਨਹੀਂ ਨਹੀਂ ਜੀ ਇਹ ਜੀ ਕੋਈ ਗੱਲ ਨਹੀਂ ਤੁਸੀਂ ਤਾਂ ਮੈਨੂੰ ਬਹੁਤ ਪਸੰਦ ਹੋ ਪਰ ਜਿਹੜਾ ਬੰਦਾ ਦਾਰੂ ਪੀਂਦਾ ਨਾ ਉਹ ਮੈਨੂੰ ਨਹੀਂ ਪਸੰਦ ਲੋ ਫੇ ਛੱਡਤੀ ਅੱਜ ਤੋਂ ਇੱਕ ਗੱਲ ਕਵਾਂ ਚੰਨੋ ਬੋਲਾਂ ਚ ਮਿਸ਼ਰੀ ਸਾਹਾਂ ਚ ਸੁਗੰਧ ਜ਼ੁਲਫਾਂ ਨਾਕ ਦੇ ਬੱਚੇ ਤੇ ਬੁੱਲੀਆਂ ਤੇ ਸੁਲਫੀ ਹਾਸਾ ਅੱਖਾਂ ਚ ਲੋੜਿਆਂ ਦੀ ਸੰਗ ਕੋ ਗਾਪਦੀਆਂ ਪਰੀਆਂ ਨੂੰ ਮਾਤ ਪਾਉਂਦੀ ਆ ਮੇਰੀ ਜੱਟੀ ਉਹ ਇੰਨੀ ਸੋਹਣੀ ਸੂਰਤ ਕਮਲੇ ਜੇ ਜੱਟ ਦੇ ਕਰਮਾਂ ਚ ਲਿਖੀ ਸੀ ਰੱਬ ਨੇ ਵਾਹ ਰੱਬਾ ਯਕੀਨ ਨਹੀਂ ਹੋ ਰਿਹਾ ਚਾਚਾ ਮੈਨੂੰ ਤਾਂ ਮਕਲਾਵੇ ਸ਼ਬਦ ਦੀ ਨਫ਼ਰਤ ਹੋ ਗਈ ਜਦੋਂ ਕੋਈ ਮਕਲਾਵਾ ਕਰਦਾ ਨਾ ਮੈਨੂੰ ਲੱਗਦਾ ਮੈਨੂੰ ਛੇੜ ਦਿਆ ਮੇਰਾ ਜੀ ਕਰਦਾ ਝੰਬਦੇ ਫੜ ਕੇ ਉਹ ਭਤੀਜੇ ਐਵੇਂ ਗੁੱਸਾ ਨਾ ਕਰਿਆ ਕਰ ਤੂੰ ਬਾਈ ਹੁਣ ਤਾਂ ਜਾ ਲੈਣ ਦੇ ਨਾ ਤੂੰ ਮਕਲਾਵਾ ਲੈਣ ਜਾਣਾ ਵੱਟ ਗਰੀਬ ਨੂੰ ਨਾ ਕੁੱਟ ਦੁਰਸੀਸ ਲੱਗੂਗੀ ਫੇਰ ਮੁਕਲਾਵਾ ਜਮਾ ਹੀ ਨਹੀਂ ਹੋਣਾ ਉੱਠ ਮੇਰਾ ਵੀਰ ਓਏ ਉੱਠ ਮੇਰਾ ਭਰਾ ਬੋਲੇ ਬੋਲੇ ਆ ਪਾਣੀ ਲੱਗਦਾ ਵੀਰ ਨੂੰ ਓ ਪਾਣੀ ਪੂਣੀ ਨਾਲ ਕੋਈ ਨੀ ਦਰਸੀਸ ਟਲਦੀ ਜਾਂ ਤਾਂ ਉਹਨੇ ਕੁਸੋਂ ਨਖਾ ਜਿੰਨੇ ਲਾਏ ਇਹਦੇ ਲੈ ਐਵੇਂ ਥੋੜੀ ਹੁੰਦਾ ਫਿਰ ਤੂੰ ਖਾ ਲੈ ਤੇ ਫੱਪੜਾ ਮੈਂ ਗੱਲ ਕਰਨੀ ਇੱਕ ਮੈਂ ਨਾ ਦੱਤ ਨਾ ਕੀ ਦੱਤ ਨਾ ਝੂਠੀ ਆ ਲੈ ਫੜ ਪੁੱਤ ਚਾਹ ਪੀ ਫੁੱਫੜਾ ਮੈਨੂੰ ਮੇਰੀ ਘਰ ਵਾਲੀ ਦਾ ਮੂੰਹ ਖਾ ਦੇ ਤੂੰ ਮੇਰਾ ਵਿਚੋਲਾ
ਮੇਰੇ ਘਰ ਵਾਲੇ ਦਾ ਮੂੰਹ ਖਾਦੇ ਵੀਰ ਬਣ ਕੇ ਸਾਰੀ ਉਮਰ ਤੇਰੇ ਪੈਰ ਤੋਂ ਪੀਊਂਗਾ। ਸਦਕੀ ਹੋਏ ਜਵਾਨਾ, ਤੂੰ ਚਾਹਨਾ ਕਿ ਮੈਂ ਤੈਨੂੰ ਤੇਰੇ ਸਹੁਰੇ ਲੈ ਕੇ ਜਾਵਾਂ ਤੇ ਬਹੂ ਦਾ ਮੂੰਹ ਮਖਾਵਾਂ ਤੇ ਆਪਣੇ ਸਿਰ 'ਚ ਸਵਾਹ ਪਾਵਾਂ। ਹੈ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ ਤੇਰੀ? ਤਾਂ ਕਾਲੀ ਆ, ਆ ਮੇਰੀ ਚਿੱਠੀ ਦੀ ਕਰ ਲਾ। ਵੱਡਾ ਨਗੌਰੀ ਗੱਲਾਂ ਮਾਰਦਾ, ਭਾਜਾ ਅੱਜ ਕਿਹੜਾ ਉਸਦੇ ਨੇ ਕੁੰਡ ਚੱਕ ਲਿਆ ਸੀ। ਉਹ ਦਸਾਂ ਮਹੀਨੇ ਬਾਅਦ ਤੇਰਾ ਮਕਲਾਵਾ ਆ ਜਾਣਾ, ਫਿਰ ਵੇਖ ਲਈ ਮੂੰਹ ਮੂੰਹ ਵੇਖਣਾ, ਮੂੰਹ ਵੇਖਣਾ। ਬੇ ਜਿੰਦਿਆ, ਹਾਂ ਮੈਂ ਤੇਰੇ ਸਹੁਰੇ ਜਾਣਾ ਚੱਕ ਬਖਤੂ ਵਾਲੇ ਜਗਦੇਵ ਕੇ ਘਰੇ। ਆ ਮਿੰਨੀ ਨੀ ਆਈ ਜਾਂਦੀ। ਕੋਈ ਚੱਕਰ ਨੀ ਬੇਬੇ, ਆ ਜਾ ਮੈਂ ਛੱਡ ਦੂੰਗਾ, ਨਾਲ ਦੇ ਪਿੰਡ ਚੱਲਿਆ। ਆ ਜਾ ਭਾਗਦੇ ਬਾਪੂ ਨਾਲ ਵੀ ਮੈਂ ਆਈ ਜਾਂਦੀ ਸੀ, ਸਾਈਕਲ ਤੇ ਟਲੀਆਂ ਵਜਾਉਂਦਾ ਜਾਂਦਾ ਸੀ। ਫੇਰ ਫੇਰ ਕੀ, ਫੇਰ ਪਿੰਡ ਪਹੁੰਚ ਜਾਂਦੇ ਸੀ। ਅੱਛਾ ਬੇਬੇ, ਤੇਰਾ ਮਕਲਾਵਾ ਕਿੰਨੇ ਚਿਰ ਬਾਅਦ ਹੋਇਆ ਸੀ? 4-5 ਸਾਲ ਬਾਦ ਹੋਇਆ ਸੀ ਪੁੱਤ। 4-5 ਸਾਲ ਮਕਲਾਵੇ ਤੋਂ ਪਹਿਲਾਂ ਬਾਪੂ ਤੈਨੂੰ ਕਦੇ ਵੀ ਨਹੀਂ ਮਿਲਿਆ? ਮਿਲਣਾ ਮਿਲਣਾ ਕਿੱਥੇ ਸੀ, ਉਹਨੇ ਤਾਂ ਬਥੇਰੇ ਸੰਗਤ ਰਾਏ, ਬਥੇਰੇ ਸੁਨੇਹੇ ਭੇਜੇ, ਭਲਾ ਮੈਂ ਕਿਵੇਂ ਮਿਲਦੀ? ਮੈਂ ਸੋਹਣੀ ਸੁਰੱਖੀ ਬੁਟਿਆਰ, ਉੱਤੋਂ ਜਵਾਨੀ ਭਰ ਕੇ, ਬਸ ਪਿਓ ਮੇਰਾ ਕੱਬਾ ਤੇ ਭਰਾ ਮੇਰਾ ਉਹ ਤੋਂ ਵੀ ਬਾਹਲਾ ਕੱਬਾ। ਬੇ 15 ਪਿੰਡ ਡਰਦੇ ਸੀਗੇ, ਮੈਂ ਤਾਂ ਭਾਈ ਡਰਦੇ ਸੀ ਉਹ ਤੋਂ। ਅੱਛਾ ਮਤਲਬ ਬਾਪੂ ਮਿਲਿਆ ਨੀ ਹੈ? ਕਾਹਨੂੰ ਪੁੱਤ, ਲੈ ਭਾਈ ਆ ਕੇ ਤੇਰੇ ਸਹੁਰਿਆਂ ਦਾ ਘਰ। ਬਸ ਬਸ ਰੋਕ ਲੈ ਰੋਕ ਲੈ। ਲੈ ਬੇਬੇ ਉੱਤਰ। ਚਿੰਦੇ ਚਾਹ ਪੀ ਕੇ ਜਾਈ, ਖੋਲੋ ਭਾਈ ਦਰਵਾਜ਼ਾ। ਮੱਥਾ ਟੇਕਦੀ ਆ ਬੇਬੇ। ਜਿਉਂਦੀ ਰਹਿ ਪੁੱਤ। ਹਾਏ ਮੈਂ ਮਰ ਗਈ, ਤੂੰ ਇੱਥੇ ਹੀ ਕਰਨਾ ਹੈ? ਇੱਕ ਵਾਰੀ ਮੂੰਹ ਦਿਖਾ ਦੇ ਯਾਰ। ਨਹੀਂ ਮੈਨੂੰ ਸੰਗ ਆਉਂਦੀ ਆ। ਫਿਰ ਕਿਉਂ ਆਵਾਜ਼ ਇੱਕ ਕਰੀ? ਮੈਂ ਨੀ ਕੀ, ਇੱਕ ਵਾਰੀ ਵਿਖਾ ਦੇ, ਬਸ ਇੱਕ ਵਾਰੀ ਵਿਖਾ ਦੇ ਮੈਨੂੰ, ਫਿਰ ਨਿਕਲ ਜੂੰਗਾ ਮੈਂ। ਨਹੀਂ ਯਾਰ ਵਿਖਾ ਦੇ ਯਾਰ, ਤੂੰ ਛੱਡ ਮੇਰਾ ਹੱਥ। ਵਿਖਾ ਦੇ ਵਿਖਾ ਦੇ ਵਿਖਾ ਦੇ ਹਾਂ ਯਾਰ ਵਿਖਾ ਦੇ। ਬਹੂ ਦਾ ਦਿਖਾਉਣ ਨੀ ਤੈਨੂੰ ਬਹਿ ਦਾ ਮੂੰਹ, ਸ਼ਰਮ ਤੇ ਨੀ ਆਉਂਦੀ ਤੈਨੂੰ? ਇਹ ਮਕਲਾਵਾ ਤੇਰਾ ਹੋਇਆ ਨੀ, ਅੱਗੇ ਬਹਿ ਦਾ ਮੂੰਹ ਦਿਖਾ ਦੇ। ਮੂੰਹ ਤਾਂ ਮੈਂ ਭਾਗ ਦੇ ਪਿਓ ਨੂੰ ਦਿਖਾ ਸੀ, ਤੂੰ ਆਪਦੀ ਬਹੂ ਦਾ ਮੂੰਹ ਕਿਵੇਂ ਦੇਖ ਲੇਗਾ? ਆਪੇ ਤੁਰ ਜੂਗੀ ਮੈਂ, ਕਰਦਾ ਕੀ ਫਿਰਦਾ ਕੁੜੇ ਲੱਛਣ, ਹੈਂ ਕਿਵੇਂ ਛੱਕਲੀਆਂ ਤੜਾਉਂਦਾ। ਬੰਨਿਆ ਗਾਨਾ ਪੂਰਾ ਹੋ ਗਿਆ ਇਸ ਹਾਲ ਜੀ, ਬਾਬਲ ਦੇ ਵੇੜੇ ਪੈਂਦੀ ਚਿੱਤ ਨੂੰ ਇਹ ਕਾਲ ਜੀ, ਮੇਰੇ ਨਾਲੋਂ ਵੱਧ ਮੇਰਾ ਹੁਣ ਪੁੱਛਦਾ ਏ ਪਰਛਾਵਾਂ, ਹੀ ਕਦ ਲੈਣ ਆਉਣਾ ਮੁਕਲਾ। ਕਿਹਦੇ ਸੁਪਨੇ ਦੇਖੀ ਜਾਂਦਾ ਜਾਗਦੀ ਅੱਖਾਂ ਨਾਲ ਹੀ? ਪਤੂ ਏ ਤੇਰੀ ਭਾਬੀ ਤੇ ਪਿੰਡ ਵੀ ਆਹੀ ਚੰਨ ਚੜਦਾ ਹੋਊਗਾ ਓਏ। ਨਾ ਭਾਬੀ ਧਰੂ ਤਾਰਾ ਇੱਥੇ ਰਹਿੰਦੀ ਹੈ, ਉੱਥੇ ਵੀ ਇਹੀ ਚੜਦਾ ਹੈ। ਪਤੂ ਮੇਰਾ ਪਤਾ ਦਿਲ ਕੀ ਕਹਿੰਦਾ, ਮੈਂ ਨਾ ਖੇਤਾਂ ਨੂੰ ਪਾਣੀ ਲਾਉਂਦਾ ਹਾਂ, ਭਾਬੀ ਤੇਰੀ ਪੱਤਾ ਲੈ ਕੇ ਆਵੇ, ਮੈਂ ਸੰਨੀ ਰਲਾਉਂਦਾ ਹਾਂ ਨਾ ਉਹ ਤਾਰਾਂ ਚੋਂਦੀ ਹੋਵੇ, ਮੈਂ ਪੱਠੇ ਉਤਰਦਾ ਹਾਂ ਉਹ ਰੁੱਗ ਲਾਉਂਦੀ ਹੋਵੇ। ਉਹ ਤੈਨੂੰ ਘਰ ਵਾਲੀ ਚਾਹੀਦੀ ਹੈ ਕਿ ਸੀਰੀ ਪਕਾਈ ਨਾ ਮਾਰ ਤੂੰ ਯਾਰ, ਸੁਪਨੇ ਚ ਇੰਨੀ ਸੋਹਣੀ ਲੱਗਦੀ ਆ, ਅਸਲ ਚ ਕਿੰਨੀ ਸੋਹਣੀ ਹੋ ਤੇਰੀ ਭਾਬੀ ਓਏ। ਬਸ ਤੂੰ ਪੂਰਾ ਸਾਲ ਸੁਪਨੇ ਨਾਲ ਹੀ ਡੰਗ ਟਪਾ, ਮੈਨੂੰ ਲੱਗਦਾ ਐ ਕਿਵੇਂ ਸੁਪਨੇ ਨਾਲ ਡੰਗ ਟਪਾ, ਤੇਰਾ ਭਰਾ ਹੁਣ ਤੈਨੂੰ ਅਸਲ ਚ ਦੇਖ ਕੇ ਦਿਖਾਊਗਾ। ਚੱਲ ਦੇਖਦੇ ਆ ਫਿਰ। ਪਹਿਲਾਂ ਤਾਂ ਨਾ ਸਾਡਾ ਘਰ ਭਰਿਆ ਭਰਿਆ ਲੱਗਦਾ ਸੀ, ਹੁਣ ਤਾਂ ਜਮਾ ਹੀ ਖਾਲੀ ਹੋ ਗਿਆ। ਚੰਨੋ ਕਾਹਦੀ ਆ ਗਈ ਇੱਧਰ ਨੂੰ, ਸਾਡਾ ਤਾਂ ਘਰ ਭਾਂ ਭਾਂ ਕਰਦਾ ਭਾਈ, ਸਾਡਾ ਤਾਂ ਜਮਾ ਜੀ ਨਹੀਂ ਲੱਗਦਾ ਇਹਦੇ ਬਿਨਾ। ਹਾਂਜੀ ਹੁਣ ਤਾਂ ਉੱਥੇ ਤਾਰੋ ਦਾ ਵੀ ਜੀ ਨਹੀਂ ਲੱਗਦਾ ਜੀ, ਕੱਲੀ ਦਾ। ਕੋਈ ਨਹੀਂ ਤਾਰੋ ਨੇ ਵੀ ਇੱਥੇ ਹੀ ਆ ਜਾਣਾ, ਦੋਵਾਂ ਭੈਣਾਂ ਨੇ ਵਾਧੂ ਜੀ ਲਾ ਲੈਣਾ। ਸਾਡਾ ਵੀ ਜਮੇ ਨੀ ਜੀ ਕਰਦਾ ਇਹਨੂੰ ਤੋਰ ਨੂੰ, ਜਿੱਦਣ ਦੀ ਆਈ ਹੈ ਨਾ ਵਾਲਾ ਹੀ ਮੋਹ ਪਾ ਰੱਖਿਆ, ਲੱਗਦਾ ਹੀ ਨੀ ਵੀ ਹੁਣੇ ਆਈ ਹੈ, ਐ ਲੱਗਦਾ ਵੀ ਇੱਥੇ ਜਮੀ ਪਲੀ ਹੈ, ਹਸੂ ਹਸੂ ਕਰਦੀ ਰਹਿੰਦੀ ਹੈ। ਅਸੀਂ ਤਾਂ ਜੀ ਪਿਛਲੇ ਜਨਮ ਚ ਕੋਈ ਮੋਤੀ ਦਾਨ ਕੀਤੇ ਹੋਣੇ ਆ, ਜਿਹੜੇ ਸਾਨੂੰ ਇੰਨੇ ਚੰਗੇ ਅੰਗ ਸਾਕ ਮਿਲ ਗਏ। ਸਹੀ ਕਿਹਾ ਜਗਦੀਪ ਸਿੰਘ। ਮੈਂ ਪਾਵਾਂ? ਮੈਂ ਪਾ ਲੂੰਗੀ ਆਪੇ। ਆਈ ਥੱਲੇ ਕੋ ਵਾਜਾ ਮਾਰਦਾ ਤੈਨੂੰ? ਕੌਣ ਕੌਣ ਮਾਰਦਾ? ਪਤਾ ਨੀ ਸੱਦ ਰਹੀ ਥੱਲੇ। ਕਮਾਲ ਆ ਯਾਰ, ਅਭੀ ਵੇਖ ਚੱਲੀਆਂ। ਮੈਂ ਤੈਨੂੰ ਥੋੜਾ ਸਮਾਨ ਫੜਾਉਣਾ ਸੀ, ਮੇਰੇ ਵਾਲੀ ਨੂੰ ਫੜਾ ਦੀ। ਕੀ ਆ ਆ ਕੀ ਆ?
ਨਾ ਨਾ ਤੂੰ ਨਾ ਖੋਲੀ ਮੈਂ ਇੱਕ ਵਾਰੀ ਵੇਖ ਲਾਂ ਭਾਬੀ ਮੇਰੇ ਵਾਲੇ ਨੂੰ ਕਹਿ ਦੇ ਵੀ ਉਹਨੇ ਝਾਂਜਰਾਂ ਬਣਾ ਕੇ ਦਿੱਤੀਆਂ ਸੁਨਹਿਰੇ ਤੋਂ ਤੇਰੀਆਂ ਕੂਚ ਕੇ ਪਾਵੇ ਅੱਛਾ ਠੀਕ ਹੈ ਹੋਰ ਕੋਈ ਸੁਨੇਹਾ ਦੇਣਾ ਹਾਂ ਭਾਬੀ ਮੈਂ ਸੁਨੇਹਾ ਦੇਣਾ ਸੀ ਉਹਨਾਂ ਨਾਲ ਕਹਿੰਦੀ ਵੀ ਅੱਛਾ ਠੀਕ ਹੈ ਮੈਨੂੰ ਪਤਾ ਕੀ ਕਹਿਣਾ ਮੈਂ ਦੇ ਦੂੰ ਕੌਣ ਬੁਲਾਉਂਦਾ ਸੀ ਓਏ ਓ ਸਿਗਾ ਪਤਾ ਨਹੀਂ ਕੌਣ ਵਾਜਾ ਮਾਰਦਾ ਸੀ ਕੋਈ ਸਸੀ ਬੁਲਾਉਂਦਾ ਸੀ ਕੋਈ ਬੰਦਾ ਬਣ ਜਾ ਚਲੋ ਚੰਨੂ ਮੇਰੀ ਚੀਜ਼ ਤੇ ਆ ਤਾਂ ਤੇ ਗੁੱਤ ਪੜ ਦੇ ਮੈਂ ਨਹੀਂ ਗੱਲ ਸੁਣ ਮੇਰੀ ਨਹੀਂ ਖਰਚੋ ਤੁਸੀਂ ਤੇ ਮਰ ਚੜੀਓ ਕੋਲ ਖੇ ਜੜੀਆਂ ਹੋ ਗਈਆਂ ਵਿਆਹੀ ਆ ਗਈਆਂ ਗੱਲ ਤੁਹਾਨੂੰ ਨਿਆਣਿਆਂ ਵਾਂਗ ਟੱਪਦੀਆਂ ਨੂੰ ਸੰਗ ਨਹੀਂ ਆਉਂਦੀ ਬੇਬੇ ਦੇ ਕੋ ਮੇਰੀ ਇੱਕ ਚੀਜ਼ ਆ ਬੇਬੇ ਪੁੱਛੇ ਤੇ ਕੀ ਚੀਜ਼ ਆ ਨਾ ਕਿਹੜੀ ਚੀਜ਼ ਆ ਨਹੀਂ ਬੀਬੀ ਝਾਂਜਰਾਂ ਦੀ ਗੱਲ ਕਰਦੀ ਆ ਬੋ ਮੈਂ ਮਰ ਚਾ ਕੁੜੇ ਇਹਦੇ ਕੋਲ ਝਾਂਜਰਾਂ ਕਿੱਥੋਂ ਆਈਆਂ ਨੇ ਬੇਬੇ ਮੇਰੇ ਦਿਓਰ ਨੇ ਦਿੱਤੀਆਂ ਨੇ ਇਹਦੇ ਲਈ ਤੇ ਪਤਾ ਕੀ ਕਹਿੰਦਾ ਕਹਿੰਦਾ ਉਹਨੂੰ ਕਹੀਂ ਕਿ ਅੱਡੀਆਂ ਕੂਚ ਕੇ ਪਾਵੇ ਨੇ ਜਾ ਪਰਾ ਕੰਮ ਕਰਨ ਦੇ ਮੈਨੂੰ ਬੇਬੇ ਇੱਕ ਗੱਲ ਦੱਸ ਬਾਪੂ ਨੇ ਤੈਨੂੰ ਕਦੇ ਕੋਈ ਨਿਸ਼ਾਨੀ ਦਿੱਤੀ ਆ ਦਿੱਤੀ ਆ ਨਿਸ਼ਾਨੀ ਮੈਨੂੰ ਦੱਸ ਨਾ ਬੇਬੇ ਨੂੰ ਸਵਾਹ ਪਤਾ ਨਿਸ਼ਾਨੀ ਇੰਨਾ ਕਿਉਂ ਸੰਗਦੀ ਆ ਦੱਸ ਆਹੋ ਕੀ ਦਿੱਤੀ ਆ ਦਿੱਤੀ ਸੀ ਮੈਨੂੰ ਨਿਸ਼ਾਨੀ ਆ ਟੋਕਰਾ ਨਿਤ ਗੋਹਾ ਕੂੜਾ ਕਰਦੀ ਦੇ ਧੌਣ ਚ ਬਲ ਪੈ ਗਿਆ ਮੇਰੇ ਮੈਨੂੰ ਝਾਂਜਰਾ ਪਵਾ ਦੇ ਚੰਨਵੇ ਮੈਂ ਛਮ ਛਮ ਨੱਚਦੀ ਫਿਰਾਂ ਮੈਨੂੰ ਝਾਂਜਰਾ ਪਵਾ ਦੇ ਚੰਨਵੇ ਤਾਰੋ ਆ ਜਾ ਹੁਣ ਸੌ ਜਾ ਝਾਂਜਰਾ ਹੀ ਆ ਕਿਹੜਾ ਸ਼ਿੰਦਾ ਜਿਹੜਾ ਵੇਖੀ ਜਾ ਰਹੀ ਆ ਅੱਛਾ ਬਈ ਗੱਲ ਸੁਣ ਬਾਈ ਯਾਰ ਤੂੰ ਜਦੋਂ ਸੌਰੀ ਜਾਂਦਾ ਨਾ ਤੂੰ ਮੇਰੇ ਘਰ ਵਾਲੇ ਵੇਖੀ ਕਹੇ ਜਿਹਾ ਉਹ ਨਾ ਮੈਂ ਆਪਣੀ ਸਾਲੀ ਦੇਖੀ ਉਹ ਤਾਂ ਵਿਚਾਰੀ ਠੀਕ ਠਾਕ ਹੀ ਹੈ ਠੀਕ ਠਾਕ ਤਾਂ ਤੇਰਾ ਦਿਓਰ ਹੋਊ ਮੇਰੇ ਆਲਾ ਤਾਂ ਮੇਰੇ ਜੀਜੇ ਨਾਲੋਂ ਜ਼ਿਆਦਾ ਸੋਹਣਾ ਫਿਰ ਜਦੋਂ ਤੂੰ ਇੱਥੇ ਭਾਬੀ ਲੈਣ ਗਿਆ ਮੈਂ ਨਾਲ ਲੈ ਜੀ ਯਾਰ ਆਪਣੇ ਜੇ ਮੈਂ ਤੈਨੂੰ ਨਾਲ ਲੈ ਗਿਆ ਨਾ ਤੇਰੇ ਨਾਲ ਵੀ ਚਾਚੇ ਵਾਲੀ ਹੋ ਵਿਆਹ ਹੀ ਪੱਲੇ ਰਹਿ ਜਾਣ ਮੁਕਲਾਵਾ ਭੁੱਲ ਜਾਈ ਜੇ ਮੈਨੂੰ ਮੁਕਲਾਵੇ ਤੋਂ ਪਹਿਲਾਂ ਵੇਖਿਆ ਤਾਂ ਬਾਪੂ ਤਾਂ ਨੀ ਕੁਛ ਕਹਿੰਦਾ ਅੜੇ ਸੌ ਜਾ ਨਾ ਹੁਣ ਬਾਪੂ ਨੇ ਕੀ ਕਹਿਣਾ ਗਾ ਤੇਰਾ ਘਰ ਵਾਲਾ ਹੋ ਸੌ ਜਾ ਬਈ ਯਾਰ ਜੇ ਬੰਦਾ ਮੁਕਲਾਵੇ ਤੋਂ ਪਹਿਲਾਂ ਆਪਣੀ ਘਰ ਵਾਲੀ ਨੂੰ ਛੇੜਛਾੜ ਦੇਵੇ ਉਹਦੇ ਘਰ ਵਾਲੇ ਜਾਂ ਪਿੰਡ ਵਾਲੇ ਕੁੜਦੇ ਕੱਢਦੇ ਤਾਂ ਨੀ ਨਾ ਜੇ ਨਾ ਛੇੜੋ ਨਾ ਫੇਰ ਕੁੱਟਦੇ ਆ ਬਾਈ ਦੇ ਭਾਬੀ ਨੀ ਆਏ ਜੇ ਆ ਜਾਂਦੇ ਆ ਪੁੱਤ ਆਉਂਦੇ ਹੀ ਹੋਣੇ ਕਦੋਂ ਕਦੋਂ ਆਉਣਗੇ ਬੇਬੇ ਤੂੰ ਬਾਰ ਬਾਰ ਕਿਉਂ ਪੁੱਛੀ ਜਾਂਦੇ ਆ ਜਾਂਦੇ ਆ ਤੂੰ ਰੋਟੀ ਖਾ ਲਾ ਆਗੇ ਭਾਬੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਦਿਓਰਾ ਹੋਰ ਘਰ ਠੀਕ ਨੇ ਸਾਰੇ ਸਾਰੇ ਵਧੀਆ ਨੇ ਸਾਰੇ ਠੀਕ ਨੇ ਹਾਂ ਸਾਰੇ ਠੀਕ ਆ ਬੇਬੇ ਬਾਪੂ ਵੀ ਬੇਬੇ ਬਾਪੂ ਵੀ ਠੀਕ ਆ ਹੋਰ ਵੀ ਸਾਰੇ ਠੀਕ ਨੇ ਕੱਟੇ ਬੱਚੇ ਸਭ ਠੀਕ ਆ ਕਮਲਾ ਬੇਬੇ ਮੱਥਾ ਟੇਕ ਜਿਉਂਦੀ ਰਹਤੀ ਏ ਫੁੱਟ ਸਾਗਣ ਹੋਵੇ ਰੱਬ ਰੰਗ ਭਾਗ ਲਾਵੇ ਮੈਨੂੰ ਲੱਗਦਾ ਬਾਬੀ ਜਮੀ ਸ਼ਦਾਨ ਹੈ ਜਾਂ ਫਿਰ ਬਾਲੀ ਜਲਾਕ ਹੈ ਜਿਹੜੀ ਗੱਲ ਤੇ ਨਹੀਂ ਆਉਂਦੀ ਤਾਰੋ ਨੇ ਤੇਰੇ ਵਾਸਤੇ ਆ ਭੇਜਿਆ ਮੇਲੇ ਤੋਂ ਲੈ ਕੇ ਆਈ ਸੀ ਭੀੜਾ ਉਹ ਕਮਲਿਆ ਆ ਉਂਗਲ ਚ ਪਾਉਂਦੇ ਆ ਤੈਨੂੰ ਤਾਂ ਪਤਾ ਹੈ ਤੇਰਾ ਚਾਚਾ ਜਦੋਂ ਵੀ ਲਾਂਦਾ ਹੱਥ ਛੱਡਵੀਂ ਕੈਂਚੀ ਲਾਂਦਾ ਲਾਤੀ ਨਹੀਂ ਉਹਦੇ ਪਿਓ ਨੇ ਮੇਰੇ ਹੀ ਪੁੱਠੀ ਕੈਂਚੀ ਲਾਤੀ ਅਬੋਰ ਟੱਪ ਕੇ ਕੁੜੀ ਵਿਆਹਤੀ ਫਿਰ ਮੈਂ ਸੋਚਿਆ ਨਾ ਨਾ ਜਦ ਅਗਲੀ ਨੀ ਉਹ ਕਰਦੀ ਤਾਂ ਆਪਾਂ ਨੇ ਐਵੇਂ ਰੋ ਰੋ ਕੇ ਜੀਵਨ ਗਾਲਣਾ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਜੇ ਮਕਲਾਬੇ ਦਾ ਟੰਟਾ ਵਿਆਹ ਦੇ ਨਾਲ ਹੀ ਨਿਬੜ ਜਾਏ ਤਾਂ ਠੀਕ ਹੈ ਨਹੀਂ ਤਾਂ ਕੁਛ ਨੀ ਹਾਲ ਬਣੇ ਮਤਲਬ ਮਕਲਾਬੇ ਤੋਂ ਪਹਿਲਾਂ ਕਦੇ ਵੀ ਕਿਸੇ ਨੇ ਕੁੜੀ ਨੀ ਦੇਖੀ ਹੁੰਦੀ ਉਹ ਨਾ ਨਾ ਉਹ ਮਾਨਾ ਦਾ ਮਿੱਠਾ ਦੇਖ ਲੈ
हाँ? पतंदर अड्डा पक्का निकलिया मुकलावे तो पहला ही ठा दनी सोरिया दे करी बजया देख ले माना दा मिठा चल चले तो जावांगे तेरे चाचे वाली ना हो क्यों माना दे मिठाई नहीं हो सकती जाके पता लगू माना दे मिठाई होनी है चाचे वाली चल उठ यार घुगू बना ला चल उठ हां जी मैं लेके आना जी भभूति सती आले साथ तो फिर ठीक हो जूगा जा पुत भज के जा बस आ गया जी हुणी मैं पुत्ता मैं कड़ी चू बाबे तो पानी करा के लियानी आउनी आ मेरा पुत्ता घुट दुध दी पीला ना तेनू होया की आ ए जी केड़ी डैन देख ली तू शिंदिया शिंदिया भैन नी बाबी मैं तेरी भैन देख ली मेरी भैन देख ली सची बापी सौ लगे वे महाराज की बड़ी सोहनी तेरी भैन हाय वे मर गई वे तो साडे घरे गया से हां ओ वे दिन दिहाड़े जे जे तेनू बापू वेख लांदा ना तो तेरा मुकलावा मोड़ देना सी वाहेगुरु ओ मेरी नू भी कहंदी होनी है के गिले दा ਭਤੀਜਾ ਕਿੰਨਾ ਸੋਹਣਾ ਓਏ ਨਹੀਂ ਦੇਖਿਆ ਉਹ ਓਨੇ ਨਹੀਂ ਦੇਖਿਆ ਗੇਲੇ ਦੇ ਭਤੀਜੇ ਦਾ ਮੂੰਹ ਹਾਂ ਚਾਚਾ ਆਪਦੀ ਨੂੰ ਆਪਦੇ ਭਤੀਜੇ ਦਾ ਮੂੰਹ ਦਿਖਾ ਦੇ ਚਾਚੇ ਕੋਲੇ ਬੜੀ ਦੂਰਬੀਨ ਹੈ ਇਸ ਧਰਤੀ ਤੇ ਨਾ ਤੇਰਾ ਮੂੰਹ ਓਨੂੰ ਇੱਕੋ ਹੀ ਬੰਦਾ ਦਿਖਾ ਸਕਦਾ ਹੈ ਫਿਰ ਕੌਣ ਓਏ बोल की ना फसा दी चाचा कुंड कट लाचा दरख्ता से क्यों बैटरी मरी जाना पर यही केड़ा कोतरी है जेडी अद्धी रात नु टहनी सिर बैठी चुप जबने चाचा आपे लगे चाचा बहुत ही रुपये वाला बंदा है यार बेनु चाचा मेमा देखता रहा ओए तू चल तू एवे ना मोक ना मारे मैं चपेड़ मारू सब जानते मैं तो जो भी लाई है ना हाथ छेड़ में बट हाथ छेड़ में मत्था भी ला लिया देख के देख हां सचा पता किवे लगेगा कि तेरे आले केड़ी है सुग की देख लूगा ओ नब्बी चुनी आली दोन दोन नंबर नु मिंची दे हौली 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 आजा आजा हौली चाचा हौली चंगा सा चंगा चामा चंगा शेर बन शेर मेरा बहादुर पुत्र पतीज मैं एक गल सोची है दस अपर रहना तो ये बड़ी चेती सोच लिया मैंने नहीं पता मैं मुंह दिखाना चल फिर
ओ भाई कौन है तू? मैं बापू गुरनाम का देसा। ओ रौला कादा पैंदा है? पता नहीं बापू, मैं लगता कहिंदे तो बंदे फड़े गए। मैं तेनू सियाणिया नहीं। ओ भज गया भाई, ओ भज गया, ओ फड़ो फड़ो। ले भाई छोटे परौणे, लोकी सोरी आउंदे आ चावां दे नाल ते असीं सोरे आए आ पंचायतां नाल। देखो भी जिथे तक मेनू पता, ए बंदे दो नहीं सी, इन्हां दे नाल इक बंदा होर सी। जे इक होर सी फिर ओ गया किथे? ओए ओनू धरती निकल गई जां समान खा गया? ए नहीं मेनू पता। मैं क्या छड्डो जी, एक मौका होर दे दियो इन्हां नू। कादा किसे होर दे घर बड़न दा? देखो ई मैं बंदा हैगा या सूली, गलती भावे अपने दी होवे भावे बगाने दी, गलती तां गलती है ना जी। मैं तां कहना विचोला भी पिछे धर लो, इत्थे करन के आया तां उरे। ना दसो हुण ओ की करन आए सी? मैं तां खेतां ਤੁਰਿਆ ਸੀ, ਉਹ ਚੌਂਦੇ ਚ ਲੱਗ ਗਈ, ਪਤਾ ਹੀ ਨਹੀਂ ਲੱਗਿਆ ਕਦੋਂ ਇੱਥੇ ਆ ਗਿਆ। ਚਲੋ ਮੰਨਦੇ ਆ ਬਾਈ, ਤੈਨੂੰ ਤਾਂ ਲੱਗ ਗਈ ਚੌਂਦੀ, ਤੂੰ ਤਾਂ ਵੜ ਗਿਆ ਸਾਡੇ ਘਰ ਚ। ਓਏ ਤੈਨੂੰ ਤਾਂ ਕੋਈ ਚੌਂਦੀ ਨਹੀਂ ਸੀ ਲੱਗੀ ਹੋਈ, ਤੈਨੂੰ ਸਾਡੇ ਘਰੇ ਵੜਦਿਆਂ ਨੂੰ ਸ਼ਰਮ ਨਾ ਆਈ? ਆਉਂਦੀ ਹੈ ਜੀ, ਡੁੱਬ ਮਰਨ ਵੀ ਜੀ ਕਰਦਾ ਜੀ। ਇਹਨਾਂ ਦਾ ਕਾਲਾ ਮੂੰਹ ਕਰੋ ਤੇ ਇਹਨਾਂ ਨੂੰ ਗਧੇ ਚੜਾਓ। ਕੱਲਿਆਂ ਦਾ ਕਾਹਨੂੰ, ਮੈਂ ਤਾਂ ਕਹਿੰਦਾ ਵਿਚੋਲੇ ਦਾ ਵੀ ਮੂੰਹ ਕਾਲਾ ਕਰਕੇ ਗਧੇ ਨੂੰ ਚੜਾਓ। ਮੈਨੂੰ ਕੋ ਗਧੇ ਤੇ ਚੜਾਓ, ਮੇਰੇ ਤਾਂ ਵਿਚੋਲਾ ਥੋੜੀ ਆ, ਰਿਸ਼ਤਾ ਤਾਂ ਮੈਂ ਇਹਨਾਂ ਨੂੰ ਕਰਾਇਆ। ਜੋ ਵੀ ਹੈ ਰਸਤਾ ਤਾਂ ਤੂੰ ਹੀ ਕਰਾਇਆ ਹੈ ਚਾਚਾ, ਜੋ ਮਰਜ਼ੀ ਗੱਲ ਹੈ, ਦੋਸ਼ੀ ਤਾਂ ਤੂੰ ਹੀ ਹੈ, ਤੇਰਾ ਵੀ ਮੂੰਹ ਕਾਲਾ ਹੋਊ। ਭਤੀਜ ਥੋੜਾ ਸੋਚ ਕੇ ਗੱਲ ਕਰਿਆ ਕਰ। ਆਊਤ ਪਤਾ ਨਹੀਂ ਕਿੱਥੋਂ ਆ ਗਏ ਇਹਨਾਂ ਦੇ ਘਰੇ, ਮੇਰੇ ਦੋਹੇ ਜਵਾਈ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੇ। ਇਹਨਾਂ ਨੂੰ ਕੀ ਪਤਾ ਹੈ ਇਸ ਗਰੋਹ ਦਾ ਸਰਦਾਰ ਇਹਨਾਂ ਦਾ ਜਵਾਈ ਹੈ। ਹਾਸੀ ਨਾ ਕਢਾ ਚਾਚਾ, ਫੇਰ ਕੁੱਟਣਗੇ। ਮੈਂ ਮਾਫ਼ੀ ਮੰਗਦਾ ਜੀ ਸਾਰੀ ਪੰਚਾਇਤ ਤੋਂ, ਅਸੀਂ ਬਹੁਤ ਸ਼ਰਮਿੰਦੇ ਹਾਂ ਸਰਦਾਰ ਜੀ। ਹੁਣ ਮੈਂ ਕੀ ਦੱਸਾਂ, ਜੱਗਾ ਚੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਹੈ, ਚੁੱਪ ਚੀ ਭਲੀ ਹੈ ਗੁੜਬਾਂ, ਪਰ ਅੱਜ ਤੋਂ ਬਾਅਦ ਇਹ ਬੰਦੇ ਮੈਨੂੰ ਤੇਰੇ ਘਰ ਚ ਨਹੀਂ ਦਿਸਣੇ ਚਾਹੀਦੇ। ਨਹੀਂ ਦਿਸਦੇ ਜੀ। ਹੋਲੀ ਪਤੰਦਰਾ ਹੋਲੀ, ਜਿਹਨੇ ਕਦੇ ਕੁੱਤੇ ਤੇ ਡੰਡਾ ਨੀ ਮਾਰਿਆ ਉਹਦੇ ਵੀ ਭਜਾ ਭਜਾ ਕੇ ਕੁੱਟਿਆ। ਯਾਰ ਮੈਂ ਤੁਹਾਡਾ ਦਿਨ ਸਾਰੀ ਉਮਰ ਨੀ ਦੇ ਸਕਦਾ ਯਾਰ, ਤੁਸੀਂ ਮੇਰੀ ਇੱਜ਼ਤ ਰੱਖ ਲਈ, ਮੇਰਾ ਨਾਂ ਨੀ ਲਿਆ। ਉਹ ਤੂੰ ਤਾਂ ਸ਼ੁਕਰ ਕਰ ਭਰਾਵਾ, ਲੋਕੇ ਜਨਮ ਬਚਾ ਲਈ, ਸਾਡੀ ਤਾਂ ਕੁੱਟ ਕੁੱਟ ਪਤੰਦਰਾ ਨੇ ਬੰਬਲੀ ਬੁਲਾਤੀ, ਉਲਟਾ ਬਦਨਾਮੀ ਹੋਈ ਜਿਹੜੀ ਵੱਖ, ਅਸੀਂ ਤਾਂ ਕਿਸੇ ਨੂੰ ਪਿੰਡ ਚ ਮੂੰਹ ਦਿਖਾਉਣ ਜੋਗੇ ਵੀ ਨੀ ਰਹੇ। ਤੂੰ ਤਾਂ ਫਿਕਰ ਨਾ ਕਰ ਯਾਰ, ਤੂੰ ਐਂ ਦੱਸ ਮੈਂ ਕੀ ਕਰ ਸਕਦਾ ਯਾਰ ਤੇਰੇ ਲਈ? ਤੂੰ ਤਾਂ ਬਸ ਰੱਬ ਅੱਗੇ ਅਰਦਾਸ ਹੀ ਕਰਦੇ ਵੀ ਇਹਨਾਂ ਦੀ ਸੱਟਾਂ ਛੇਤੀ ਠੀਕ ਹੋ ਜਾਣ। ਪੁੱਤ ਜੇ ਅਸੀਂ ਬੇਹੋਸ਼ ਹੋਣ ਦਾ ਨਾਟਕ ਨਾ ਕਰਦੇ, ਅਗਲੇ ਨੇ ਕੁੱਟ ਕੁੱਟ ਕੇ ਪੁੜੇ ਭਟੂਰੇ ਵਰਗੇ ਕਰਦੇ ਨੀ ਸੀਗੇ? ਤੇਰੇ ਤਾਂ ਚਾਚਾ ਤਕਰੀਬਨ ਹੋ ਹੀ ਗਏ ਮੱਲਾ ਤਾਂ ਭਟੂਰਿਆਂ ਵਰਗੇ।
उठ जा जी, रोटी खा ला। खा लो रोटी, जेड़ा कुछ होना सी हो गया। ले फड़ रोटी खा ले। किथे लंघदा कुछ किरदार करे। मैं सोचदा चुप चपीते चिंदे दा मुकलावा लै आईए, कोई होर ही भानी ना मारदा है। ना मैं भी सोचदी हां, भाग सिंह नाल समा पाके गल करके गल अगे तोरांगे। नाले आ गल दबजू, मैनू तो यही चोरा खाई जांदे। चिंदे दी सौरिया करे तुको गई ओदे चाचे करके। आलो जी, जे शिंदा यह सब करदा ते मैं मन भी लैंदी, पर चाचा इस उमरी ओथे की करन गया सी। पर शिंदा शिंदा भी इहो जे काम क्यों करूगा, चार महीनिया बाद ओदा मुकलावा। पर चाचा हुण तां मैनू भी शिंदे दे मुकलावे दी फिकर हो रही है। बापू ते चाचे उहने की सोचदे होणगे कि कहे जे टब्बर ना वाह पिया। चल तू हुण इन्ना ज्यादा फिकर ना कर, मैं हैगा ना, संभाल लूंगा आप ही मैं। ਵਾਹਿਗੁਰੂ ਵਾਹਿਗੁਰੂ, ਦਿਓਰ ਦਾ ਦਾਜ ਜੋੜਦੀ ਆ ਭੈਣੇ। ਨਾ ਮੈਂ ਸੁਣਿਆ ਪੰਚਾਇਤ ਨੇ ਘਰ ਨਿਕਾਲਾ ਦੇ ਕੇ ਤੇ ਖੇਤ ਭੇਜਤਾ, ਹੁਣ ਮੱਲਮ ਪੱਟੀ ਵੀ ਨਾਲ ਹੀ ਭੇਜਦੀ। ਕੁੜੇ ਨਿੰਮੇ ਦੇ ਸਹੁਰਿਆਂ ਨੇ ਸੁਣਿਆ ਭਜਾ ਭਜਾ ਕੇ ਕੁੱਟਿਆ। ਕੀ ਕਰੀਏ ਭੈਣੇ, ਇਸ ਉਮਰ ਸਿਰ ਚ ਸੁਆਹ ਪਾਤੀ, ਨੱਕ ਬੜਾ ਕੇ ਰੱਖਤਾ ਸਾਡਾ। ਨਿੰਮੇ ਦਾ ਬਾਪੂ ਤਾਂ ਮੂੰਹ ਲਪੇਟ ਕੇ ਅੰਦਰ ਹੀ ਪਿਆ। ਇੱਕ ਗੱਲ ਤਾਂ ਹੈਗੀ ਆ ਭੈਣੇ, ਜਿਹੜੇ ਪਿੰਡ ਚੋਂ ਤੁਹਾਨੂੰ ਸ਼ਗਨ ਪੈਣੇ ਸੀ ਨਾ, ਹੁਣ ਤੁਹਾਨੂੰ ਲਾਹਣਤਾਂ ਪੈ ਗਈਆਂ। ਸ਼ੁਕਰ ਹੈ ਭੈਣੇ, ਨਿੰਮੇ ਦਾ ਵਿਆਹ ਹੋ ਗਿਆ। ਇਹਦੀ ਕਰਤੂਤ ਦੇਖ ਕੇ ਨਿੰਮੇ ਦੇ ਸਹੁਰੇ ਬਹੂ ਨੂੰ ਨੀ ਲੈ ਗਏ। ਛੋਟੇ ਦਾ ਮਕਲਾਵਾ ਹੁਣ ਟਾਈਮ ਪਾ ਕੇ ਲਿਆਈ, ਨਾਲੇ ਥੋੜੀ ਜੀ ਗੱਲ ਦਬਜੂ, ਹੋਰ ਨਾ ਕਿਤੇ ਤੁਹਾਨੂੰ ਵੀ ਬੰਨ ਕੇ ਕੁੱਟਣ ਅਗਲੇ। ਠੀਕ ਹੈ ਭੈਣੇ, ਸੋਚਦੇ ਆ ਕੀ ਕਰਨਾ। ਤੈਨੂੰ ਭੈਣੇ ਸ਼ਰਮ ਜੀ ਨੀ ਆਉਂਦੀ? ਅੜੀਏ ਮੈਨੂੰ ਤਾਂ ਬਲੇ ਸ਼ਰਮ ਆਉਂਦੀ ਹੈ ਧਰਮ ਨਾਲ। ਚੰਗਾ ਕਰਤਾਰੋ, ਮੈਂ ਹੁਣ ਚੱਲਦੀ ਹਾਂ। ਰੁਲਦੂ ਦੇ ਭਾਪੇ ਨੇ ਕਹਿਣਾ ਸ਼ਰਮਾ ਦੇ ਕੀ ਕਰਨ ਗਈ ਸੀ। ਤਾਰੋ, ਮੈਂ ਸੁਣਿਆ ਤੇਰੇ ਚਾਚੇ ਸੋਹਰੇ ਨੂੰ ਟਾਲੀ ਨਾ ਬੰਨ ਕੇ ਕੁੱਟਿਆ ਸੀ। ਪਤਾ ਸਾਰਾ ਪਿੰਡ ਨਾ ਇਕੱਠਾ ਹੋਇਆ ਸੀ ਜਿਵੇਂ ਬਾਂਦਰਾਂ ਦਾ ਖੇਡ ਹੋ ਰਿਹਾ ਹੋਵੇ। ਚਾਚਾ ਇੱਥੇ ਕਰਨ ਆਇਆ ਹੋ? ਮੈਨੂੰ ਲੱਗਦਾ ਹੈ ਨਾ, ਚੋਰ ਦੇ ਭੁਲੇਖੇ ਵਿਚਾਰਾ ਸਾਧ ਫੜਿਆ ਗਿਆ, ਆਇਆ ਤੇਰੇ ਆਲਾ ਹੁਣ ਹੈ ਵਿਚਾਰਾ ਚਾਚਾ, ਉਹ ਫੜਿਆ ਗਿਆ। ਉਹ ਇੱਥੇ ਕੀ ਕਰਨ ਆਉ? ਬਈ ਹੁਣ ਜੇ ਮੇਰੀ ਬਹੂ ਇੰਨੀ ਸੋਹਣੀ ਹੋਊਗੀ ਤੇ ਮੈਂ ਤਾਂ ਆਪ ਕੰਧਾ ਟੱਪ ਟੱਪ ਆਉਂਗੀ। ਵੈਸੇ ਤਾਰੋ, ਜਰਾ ਸੋਚ, ਓਹਦੀ ਜਗ੍ਹਾ ਚ ਤੇਰਾ ਰਾਂਝਾ ਬੰਨਿਆ ਹੁੰਦਾ ਫੇਰ? ਤੂੰ ਕੋਠੇ ਚੜ ਕੇ ਓਹਨੂੰ ਦੇਖਦੀ, ਉਹ ਤੈਨੂੰ ਦੇਖਦਾ, ਤੁਸੀਂ ਦੋਵੇਂ ਇੱਕ ਦੂਜੇ ਨੂੰ ਦੇਖਦੇ ਤੇ ਸਾਰਾ ਪਿੰਡ ਤੁਹਾਨੂੰ ਦੇਖਦਾ। ਠਹਿਰ ਜਾ, ਮੈਂ ਪੱਟਦੀ ਤੇਰੀ ਕੁੱਟਾ। ਹੁਣ ਬੋਲ, ਜਿਆਦਾ ਗੱਲਾਂ ਆਉਂਦੀਆਂ ਤੈਨੂੰ? ਹਾਂ ਅੱਛਾ, ਕਿਸੇ ਹੋਰ ਦਾ ਪੁੱਤ ਪੱਟ ਕੇ ਥੱਕੀ ਨੀ ਹੈ, ਹੁਣ ਤੂੰ ਮੇਰੇ ਗੁੱਤ ਪੱਟੇਂਗੀ। ਅੱਛਾ, ਮੈਂ ਦੱਸਦਾ। ਅਭੀ ਕੁੜੀਆ, ਚੁੱਪ ਕਰਕੇ ਕੰਮ ਕਰ ਲੋ, ਕਰਦੀਆਂ ਸ਼ਦਾਣਾ ਦੀਆਂ। ਚਾਹ ਪੀ ਲੈ। ਭਾਈ ਭਾਬੀ ਨੂੰ ਮਿਲਣ ਜਾਣਾ? ਹਾਂ। ਚੰਗਾ ਫਿਰ, ਸਤਿ ਸ਼੍ਰੀ ਅਕਾਲ ਵੀਰੇ ਮੇਰੇ। ਭਾਈ ਆਪਾਂ ਘਰ ਨੀ ਜਾਣਾ, ਭਾਈ ਆਪਾਂ ਪਿੰਡ ਵੀ ਨੀ ਜਾਣਾ। ਆਪਾਂ ਵੀਰੇ ਕਿਤੇ ਵੀ ਨੀ ਜਾਣਾ, ਕਿਉਂਕਿ ਬੇਬੇ ਕਹਿੰਦੀ ਸੀ ਸਾਡੀ ਖਾਲ ਮੁੱਕੀ ਪਈ ਹੈ, ਮੈਂ ਤਾਂ ਉਹ ਲੈਣ ਜਾਣਾ। ਜੇ ਤੂੰ ਇਕੱਲੇ ਨੇ ਜਾਣਾ ਵੀ ਹੈ ਨਾ, ਤਾਂ ਭੁੱਕੀ ਖਾ ਕੇ ਥੋੜਾ ਜਿਹਾ ਕੈੜਾ ਜਿਹਾ ਹੋ ਕੇ ਜਾਈ, ਕਿਉਂਕਿ ਚਪੇੜਿਆਂ ਦੀਆਂ ਲਾਸ਼ਾਂ ਬਹੁਤ ਗੂੜੀਆਂ ਪੈਂਦੀਆਂ ਨੇ ਵੀਰੇ। ਚੰਗਾ, ਸਤਿ ਸ਼੍ਰੀ ਅਕਾਲ।
लिया भाभी मैनू फड़ा एवं थक जाएगी तू भाभी जी माड़ा मोटा काम होंदा ना मैनू आवाज मार लिया कर मैं हाजिर हाँ तेरी सेवा च है भाभी भाभी ना काम ना करा कर थक जाएगी ना मैनू फड़ा भाभी जो तेरी भैन आ गई फिर तुम दोनों ने रल के ना चुगलियां कराया करो मैं तो भाई दोनों ने रल के काम कराया करेंगे भाभी मैं एक गल पूछनी सी बेबे तू चाह बना लिया मैं लवाना पड़े की गल अजकल बड़े शहर चोर है चक्कर की आ कोई नहीं भाभी मैं पूछना है भी तेरी भैन कितने बाहर अंदर नहीं आती कितने भी नहीं जाती माड़ा मोटा जाती होनी कितने नहीं कदे कदे वीरवार नू पीर बाबे ते चली जाती है भाभी मैं भी जाना वीरवार नू बाबे ते अच्छा हाँ ते अज वीरवार आ गया क्यों नहीं पहला कदे पीरां दी याद आई नहीं अज कि निरनकाल जी उठे फिरदा सी अज तो तेरी भाभी मूह दिखा मैं अच्छा मत्था टेकना पहला क्यों नहीं दसा मैं क्यों तू होर राह लगना मूह दिखा होर राह तो छट मैं इस राह वाल मूह नहीं करना सीगा भरावा बख्श दे मैनू मैं की नहीं तेरे पिछे कुत्ते खानिया कराईया भेस बदले जुतियां खादिया मैं मूह नहीं जाता तेरे आप कले बग जा चल कोई नहीं जा। मैं नहीं जाना यार तो मैं नहीं जाना कुत्ते काम च मैं नहीं तेरा साथ दिंदा ठीक है जा, जा, फिर मैं चलिया यार हूं कले जावेगा फिर जाना यार जा पक्का जावेगा हां जा रहा है चल फिर इन मेहनत ही ना कर आ जाना मैं भी ਉਹੀ ਲੱਗਿਆ ਹੱਥ ਜੋੜਨ ਤੂੰ ਬੰਦ ਕਰ ਚੱਲ ਤੂੰ ਐਂ ਕਰ ਤੂੰ ਇੱਧਰ ਦੇਖ ਮੈਂ ਇੱਧਰ ਦੇਖਦਾ ਜੇ ਮੈਂ ਖੋ ਗਿਆ ਤਾਂ ਰੇਡੀਓ ਚ ਬੁਲਾ ਦੀ ਜਾ ਯਾਰ ਇਕੱਠ ਬਹੁਤ ਹੈ ਹਾਂ ਕਿੰਨੀ ਸੋਹਣੀ ਆ ਲਾਲ ਰੰਗ ਦੀ ਚਾਹੀਦੀ ਹੈ ਮੈਨੂੰ ਕਲਾਵੇ ਲਈ ਲੈ ਲਾਂਗੇ ਆਵੀ ਸੋਹਣੀ ਆ ਆਵੀ ਨਦੀਆ ਭਾਈ ਜਾਨੀ ਆ ਭਾਈ ਅੱਛਾ ਪਛਾਣਿਆ ਜੀ ਮੈਨੂੰ ਨਹੀਂ ਉਹੀ ਆ ਜੀ ਜਿਹੜਾ ਹੁਣ ਆਇਆ ਕਰਦਾ ਲੰਘਿਆ ਸੀ ਤੁਹਾਡੇ ਕੋਲ ਦੀ ਤੂੰ ਹੈ ਕੌਣ ਖਾਮ ਖਾ ਜੀ ਆ ਜੁੱਤੀ ਦੀਦੀ ਆ ਤੜੀ ਛੋਲਿਆਂ ਦੀ ਪੈਂਦੀ ਇਹਦੇ ਚ ਸੌ ਮਾਰੋ ਤਾਂ ਇੱਕ ਗਿਣੂ ਚਲੋ ਗਿਣਤੀ ਗੁਣਤੀ ਤਾਂ ਬਾਅਦ ਚ ਕਰ ਲਾਂਗੇ ਜੀ ਪਹਿਲਾਂ ਗੱਲ ਕਸੁੰਨ ਮਾਰ ਕੇ ਨਾਸਾਂ ਫੇਰਿਆ ਮੋਟੇ ਜੇ ਦੀਆਂ ਵੇ ਤੁਸੀਂ ਟਲੇ ਨੀ ਇਹਨੇ ਗੱਲ ਕਰਨੀ ਸੀ ਤੁਹਾਡੇ ਨਾਲ ਕੀ ਕਹਿਣਾ ਤੂੰ ਕਿਉਂ ਤੂੰ ਦੂਰ ਵਾਂਗੂ ਤਪੀ ਰਹਿਣੀ ਹੈ ਦੱਸ ਦੇ ਮੈਂ ਤਾਂ ਰਹੂ ਹਾਂ ਉਹ ਕੌਣ ਜਿਹਦਾ ਨਾਂ ਨਹੀਂ ਲਈਦਾ ਹੁੰਦਾ ਤੇਰੀ ਭੈਣ ਦਾ ਦਿਓਰ ਤਾਂ ਹੋਊ ਫੇਰ
ਕੱਢੇ ਤੇ ਪੰਜਾਬ ਮਾਤੇ ਹਾਣੀ ਮੈਨੂੰ ਤਾਰੋ ਹਾਂ ਚਲੀਏ ਨਹੀਂ ਮੈਂ ਨਹੀਂ ਜਾ ਸਕਦੀ ਤੇਰੇ ਨਾਲ ਕਿਉਂ ਅੜੀਏ ਮੈਂ ਨਹੀਂ ਜਾਣਾ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਕੱਲ ਪਤਾ ਨੀ ਜੀਜੇ ਅੱਗੇ ਮੈਂ ਕੁਛ ਵੀ ਆਵਾ ਤਵਾ ਬੋਲੀ ਗਈ ਬੋਲਣ ਲੱਗੀ ਤਾਂ ਸੋਦੀ ਨੀ ਚੱਪੜ ਚੱਪੜ ਬੋਲਦੀ ਰਹਿੰਦੀ ਆ ਹੁਣ ਮੈਨੂੰ ਕੀ ਪਤਾ ਸੀ ਵੀ ਤੇਰਾ ਘਰ ਵਾਲਾ ਉੱਥੇ ਪੀਰਾਂ ਦੇ ਮਿਲ ਜੂ ਮੈਂ ਤਾਂ ਜੀਜੇ ਨੂੰ ਪਛਾਣਿਆ ਹੀ ਨੀ ਦੇਖ ਲਾ ਮਿੰਨਤ ਵਾਲੀ ਗੱਲ ਆ ਮੇਰੀ ਸਹੇਲੀ ਨੀ ਤੂੰ ਨਾ ਭਾਵੇਂ ਥੋੜਾ ਦੂਰ ਖੜ ਜੀ ਚੱਲ ਪਾ ਅੱਛਾ ਠੀਕ ਹੈ ਛੇਤੀ ਕਰ ਫਿਰ ਚੰਗਾ ਚੱਲ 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 ਮੂੰਹੋਂ ਵੀ ਫੁੱਟ ਲਓ ਕੁਛ ਕਮੋਨ ਵਰਤਦੀ ਆਏ ਹੋ ਇੱਥੇ ਤੁਹਾਡੇ ਚੱਕਰ ਚ ਮੈਂ ਦੋ ਵਾਰੀ ਚੈਨ ਲਾ ਕੇ ਚੜਾ ਲਈ ਬੋਲ ਪੈ ਹੁਣ ਬੋਲ ਤਾਂ ਪਵਾਂ ਡਰ ਲੱਗਦਾ ਕਿਤੇ ਤੂੰ ਭੱਜ ਨਾ ਜਾਵੇਂ ਹਾਏ ਦੇਖੀ ਕਿਹੋ ਜਿਹਾ ਬੁਲਾ ਕੇ ਬਿਠਾ ਰੱਖਿਆ ਬੋਲਦਾ ਕੁਛ ਹੈ ਨੀ ਹਾਏ ਮੈਂ ਮਰ ਜਾ ਕਿਤੇ ਸਤਰਾ ਤਾਂ ਨੀ ਸ਼ਿੰਦਿਆ ਬੋਲ ਪੈ ਕਿਤੇ ਗੁੱਸਾ ਹੀ ਨਾ ਕਰ ਜੇ ਜਦੋਂ ਆਪਣਾ ਬਕਲਾਵਾ ਹੋ ਜੂਗਾ ਕਿੰਨਾ ਨਜ਼ਾਰਾ ਹੋਊਗਾ ਆਪਾਂ ਦੋਨੇ ਇੱਕ ਮੰਜੇ ਤੇ ਬਹਿ ਕੇ ਰੋਟੀ ਖਾਇਆ ਕਰਾਂਗੇ ਰੁੱਕ ਲੈ ਕਰੀ ਮੈਂ ਪੱਠੇ ਕੁਤਰਿਆ ਕਰੂੰਗਾ ਫਿਰ ਮੈਂ ਤੈਨੂੰ ਇੱਕ ਹੋਰ ਝਾਂਜਰਾਂ ਦਾ ਚੂੜਾ ਲੈ ਕੇ ਦਊਂਗਾ ਤੂੰ ਵਿਹੜੇ ਚ ਛੰਨ ਛੰਨ ਕਰਦੀ ਫਿਰਿਆ ਕਰੀ ਉਹ ਭਾਈ ਸਾਹਿਬ ਜਿਹਦੇ ਨਾਲ ਗੱਲਾਂ ਕਰ ਰਹੇ ਹੋ ਤਾਂ ਉਹ ਘਰੇ ਵੀ ਪਹੁੰਚਣ ਵਾਲੀ ਹੋਗੀ ਦੇਖ ਕੱਲੇ ਹੀ ਅੱਖਾਂ ਮੀਚ ਕੇ ਕਤਰ ਪੱਤਰ ਕਰੀ ਜਾਂਦਾ ਕੀ ਬਣਿਆ ਜਿਵੇਂ ਭੈਣ ਨੇ ਦੱਸਿਆ ਸੀ ਉਵੇਂ ਸੀ ਜੀਜਾ ਬਾਕੀ ਤਾਂ ਜਿਵੇਂ ਭੈਣ ਨੇ ਦੱਸਿਆ ਸੀ ਉਵੇਂ ਹੀ ਸੀ ਪਰ ਲੱਗਦਾ ਭੈਣ ਇਹ ਦੱਸਣਾ ਭੁੱਲ ਗਈ ਵੀ ਹੈ ਤਾਂ ਘੁੱਗੂ ਹੀ ਓ ਵੇਲੜੋ ਤੁਰ ਲੋ ਮਾੜਾ ਮੋਟਾ ਇੰਨਾ ਖਾਲ ਮਾਏ ਤਾਂ ਤੁਸੀਂ ਅਜੇ ਜੂਨ ਦੀ ਤੋਰ ਤੁਰੀ ਜਾਂਦੇ ਆ ਓ ਯਾਰ ਜਦੋਂ ਦਾ ਨਿੰਮੇ ਬਾਈ ਦਾ ਵਿਆਹ ਹੋਇਆ ਨਾ ਉਹ ਘਰੋਂ ਨਿਕਲਦਾ ਨੀ ਇਹ ਘਰੇ ਵੜਦਾ ਨੀ ਹੋਰ ਮੇਰੇ ਯਾਰ ਫਾਹੇ ਹੀ ਟੰਗਿਆ ਹੋਇਆ ਇਹਨੇ ਤਾਂ ਜੇ ਕਿਤੇ ਇਹਦਾ ਵੀ ਮੁਕਲਾਵਾ ਆਇਆ ਹੁੰਦਾ ਨਾ ਇਹਨੇ ਵੀ ਘਰੇ ਹੀ ਟਿਕਿਆ ਰਹਿਣਾ ਸੀ ਉਹ ਜ਼ਿਆਦਾ ਮੁਕਲਾਵਾ ਮੁਕਲਾਵਾ ਨਾ ਕਰ ਜੇ ਉਹਨੇ ਸੁਣ ਲਿਆ ਨਾ ਉਹਨੇ ਆ ਕੇ ਦੋਵਾਂ ਨੂੰ ਢਾ ਲੈਣਾ ਅੱਛਾ ਕੀ ਮੁਕਲਾਵਾ ਮੁਕਲਾਵਾ ਲਈ ਆਓ ਬਈ ਮੈਂ ਨਹੀਂ ਕਿਹਾ ਮੁਕਲਾਵਾ ਵੱਡੇ ਮਹਾਰਾਜ ਜੀ ਸੌਣ ਲੱਗੇ ਜੀ ਕਹਿ ਨਹੀਂ ਦਾ ਕਹਿ ਲੈ ਨਹੀਂ ਬਈ ਹੁਣ ਆਪਣੇ ਹੀ ਛੇਤੀ ਆਣਾ ਮੁਕਲਾਵਾ ਨਹੀਂ ਬਈ ਤੂੰ ਕੁੱਟੇਂਗਾ ਕਹਿ ਲੈ ਯਾਰ ਨਹੀਂ ਬਈ ਮੈਂ ਬਈ ਮੁਕਲਾਵਾ ਜੀ ਕਹਿ ਲੈ ਕਰ ਓਏ ਕਰੀ ਹੋਰ ਕਹੀਂ ਮੁਕਲਾਵਾ ਜੀ ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ ਜੋ ਲੜਪਣੇ ਵਿੱਚ ਲਾਈਆਂ ਬੇਬੇ ਸਾਹ ਲੈ ਲਾ ਤੂੰ ਮੈਂ ਘੁੱਟਦਾ ਉੱਥੇ ਬਹਿ ਜਾ ਲੈ ਤੂੰ ਘੁੱਟ ਲਾ ਸਤਿ ਸ਼੍ਰੀ ਅਕਾਲ ਭਾਬੀ ਇਹ ਕੁਛ ਜ਼ਿਆਦਾ ਨਹੀਂ ਟੱਪੋ ਟੱਪੋ ਕਰਨ ਲੱਗ ਪਿਆ ਜਿਹੜੇ ਦੇ ਲੱਛਣ ਆ ਨਾ ਚੰਦ ਕੋਈ ਇਹ ਵੀ ਚਾੜੂ ਆਪਦੇ ਚਾਚੇ ਨੂੰ ਬਾਪੂ ਜਿੱਦਾਂ ਉਹਨੇ ਚਾਚੇ ਨੂੰ ਕਟਾਪਾ ਚਾੜਿਆ ਸੀ ਨਾ ਟਾਲੀ ਨਾ ਬੰਨ ਕੇ ਮੈਨੂੰ ਲੱਗਦਾ ਇਹਦੀ ਵਾਰੀ ਵੀ ਆਉਣ ਵਾਲੀ ਹੈ ਕੀ ਮਤਲਬ ਤੈਨੂੰ ਮੈਂ ਦੱਸਦੀ ਆ ਪੁੱਤ ਜਿਹੜਾ ਲੁਕ ਲੁਕ ਕੇ ਬਹੂ ਦੇਖਣ ਜਾਣਾ ਨਾ ਸਭ ਜਾਣਦੇ ਆ ਅਸੀਂ ਕੌਣ ਤੁਹਾਨੂੰ ਕਿਹਨੇ ਦੱਸਿਆ ਭਾਬੀ ਤੂੰ ਦੱਸਿਆ ਨਾ ਮੈਂ ਤਾਂ ਬੇਬੇ ਬਾਪੂ ਨੂੰ ਕੁਛ ਨਹੀਂ ਦੱਸਿਆ ਬਾਈ ਤੈਨੂੰ ਕਿਹਨੇ ਦੱਸਿਆ ਉਹ ਮੂਰਖਾ ਥੋੜੀ ਰੌਲੀ ਰਾਲੀ ਪਾਏਗਾ ਤਾਂ ਹੀ ਗੱਲ ਬਣੂਗੀ ਬੇਬੇ ਇਦੋਂ ਪਹਿਲਾਂ ਨਾ ਆਪਾਂ ਨੂੰ ਦੁਬਾਰਾ ਪੰਚਾਇਤ ਲੈ ਕੇ ਜਾਣਾ ਪਵੇ ਉੱਥੇ ਇਹਨੂੰ ਛਡਾਓ ਇਹਦਾ ਮੁਕਲਾਵਾ ਲੈ ਹੀ ਆਓ ਤਾਰੋ ਵਿਆਹ ਤੋਂ ਬਾਅਦ ਜਦੋਂ ਮੈਂ ਤੈਨੂੰ ਦੇਖਿਆ ਨਹੀਂ ਸੀ ਨਾ ਮੇਰਾ ਦਿਲ ਨਹੀਂ ਸੀ ਲੱਗਦਾ ਪਰ ਹੁਣ ਜਦੋਂ ਤੈਨੂੰ ਦੇਖ ਲਿਆ ਮੇਰਾ ਜਮੀ ਦਿਲ ਨਹੀਂ ਲੱਗਦਾ ਐਵੇਂ ਨਾ ਕਹਿ ਮੇਰਾ ਵੀ ਜੀ ਨਹੀਂ ਲੱਗਣਾ ਇਹੀ ਤਾਂ ਮੈਂ ਚਾਹੁੰਦਾ ਵੀ ਤੇਰਾ ਜੀ ਨਾ ਲੱਗੇ ਤੂੰ ਰੋਜ਼ ਮੈਨੂੰ ਮਿਲਣ ਆ ਜਾਇਆ ਕਰੇ ਜੇ ਮੈਂ ਤੈਨੂੰ ਰੋਜ਼ ਮਿਲਣ ਆ ਗਈ ਨਾ ਬਾਪੂ ਨੂੰ ਪਤਾ ਲੱਗ ਜੂ ਨਾਲੇ ਤਾਂ ਮੇਰੀ ਗੁੱਤ ਪੱਟੂ ਤੇ ਮੁਕਲਾਵਾ ਵੀ ਨਹੀਂ ਦੇਣਾ ਲੈ ਐ ਕਿਵੇਂ ਨਹੀਂ ਦੇਣਾ ਮੁਕਲਾਵਾ ਤੇਰੇ ਬਾਪੂ ਦੇ ਪਾਪੂ ਦਾ ਰਾਜ ਆ ਕਹਿੰਦੀ ਮੇਰੇ ਸਹੁਰਾ ਸਾਹਿਬ ਨੂੰ ਜਾ ਕੇ ਵੀ ਖਿੱਚ ਲੈਣ ਤਿਆਰੀਆਂ ਆ ਰਿਹਾ ਉਹਨਾਂ ਦਾ ਜਵਾਈ ਮੇਰੀ ਤਾਂ ਪੂਰੀ ਤਿਆਰੀ ਆ ਜਦੋਂ ਕਹੇ ਤੁਰਪੂ ਤੇਰੇ ਨਾਲ ਚੱਲ ਹੁਣ ਚੱਲਦੇ ਹਾਂ ਇੰਨੀ ਵੀ ਤਿਆਰੀ ਨਹੀਂ ਪਰ ਇੱਕ ਸੱਚੀ ਗੱਲ ਕਹਾਂ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਇੰਨਾ ਵੀ ਪਿਆਰ ਨਾ ਕਰੀ ਕਮਲੀਏ ਕਿਤੇ ਜੱਟ ਪਿਆਰ ਪਿਆਰ ਚ ਨਾ ਮਾਰਿਆ ਜਾਏ
जेड़ी गल करन दे लई आए सी ओ ता रही गई की तारो दी मां दा सनेहा आया सीगा छिंजे दा मुकलावा देण नू कहंदे दस क दिनां नू दस दिनां नू ना जे कहे ता रोक लैने आ फेर के ले आवांगे बापू रोटी बेबे मैं कहनी दो महीने होर खड़ जाने आपा की कहनी आ थोड़ी ठंड भी कट जूगी गर्मी बड़ी किथे पैंदे कोटियां स्वेटर क्यों फफड़ा ओए यार चिंदरू ठंडाई रुई पियाओ सच्ची गर्मी बहुत आ बे पखियां पुखियां ने कढ़िया ली संदूक चो तेनु पता अपना तासी लणु मुकलावा स्नेहा साडे घरों ही गया सी साडे पिंड लोहड़ी भी है पता ओ ता साडे पिंड भी आ हां साडे पिंड लोहड़ी मनाउण आ जी ना पापा ना मुकलावे तो पहला सौरे घरे नहीं जाईदा चल फिर मैं आ जाऊंगा पिंड लोहड़ी मनाउण हाय मैं मर जा तू साडे घरे लोहड़ी मंगण आएगा तो चल एक गल कहां मैनू रब ने बहुत अकल तो दित्ती नहीं ना ही मैंने बहुत गल्ला बनाने आदियाँ सौ लगे रब की जरूरत मेरे लिए के हसद ना मैं पता नहीं की हो जाता हाय नहीं मेरा घुगू जट दस दिन तक मैं तेरे कोल आ जाना मेरा तो एक कपाल लंघना खोया पाया दस दिन पता नहीं किमें लंघन गए पर तू सच्ची यार बड़ी सोहनी मैं डर लगे रहा भी कोई मेरे तो चपेड़ा मार खो के ना लै जे अच्छा मेरा जी करता भी तेरे जेब च पा के नाल ही लै जा अज ही ਕਲਾਵਾ ਰੱਖ ਲਿਆ ਕਿਸੇ ਨੂੰ ਪੁੱਛਣਾ ਨਹੀਂ ਹੁੰਦਾ ਤੁਸੀਂ ਪ੍ਰਾਹੁਣਾ ਨਾ ਹੋ ਗਿਆ ਬਾਂਦਰ ਹੋ ਗਿਆ ਉਹ ਪ੍ਰਾਹੁਣਾ ਐਡੀ ਕਿਹੜੀ ਗੱਲ ਹੋ ਗਈ ਹੁਣ ਪੁੱਛ ਲੈਣੇ ਰੱਖ ਲਈਏ ਮਕਲਾਵਾ ਨਾ ਮੇਰੀ ਬੰਨੀ ਉਹ ਨਾ ਹੈ ਮੇਰੇ ਮੁੰਡੇ ਦੇ ਤੀਸਰੀ ਦੇ ਪੇਪਰ ਹੈ ਕੱਚੇ ਅਸੀਂ ਤਾਂ ਨਹੀਂ ਆਉਂਦੇ ਭਾਈ ਪਰ ਅਸੀਂ ਆਈਏ ਨਾ ਆਈਏ ਤੁਹਾਨੂੰ ਕਿਆ ਫਰਕ ਪੈਂਦਾ ਵਾਧੂ ਹੈ ਨਾ ਅਸੀਂ ਤਾਂ ਮੈਂ ਤਾਂ ਕਹਿੰਦਾ ਮੈਂ ਜਾਣਾ ਹੈ ਬਸ ਮੈਂ ਤਾਂ ਜਾਊਂਗਾ ਪ੍ਰਾਹੁਣਿਆਂ ਪ੍ਰਬੰਧ ਸਾਰੇ ਹੋਏ ਪਏ ਆ ਲੋਹੜੀ ਤਾਂ ਮਨਾ ਜਾ ਉਹ ਤੁਹਾਡੀ ਭੈਣ ਕਿਤੇ ਰੁੱਸ ਜੇ ਮੈਂ ਤਾਂ ਉਹ ਨਹੀਂ ਮਨਾਈ ਲੋਹੜੀ ਮਨਾਊਂਗਾ ਤੁਹਾਡੀ ਖਾਤਰ ਮੈਂ ਤਾਂ ਜਾਣਨਾ ਹੈ ਬਸ ਬਾਪੂ ਠੀਕ ਹੈ ਮੈਂ ਫਿਰ ਜਾਣਨਾ ਜੇ ਮੈਂ ਮਕਲਾਵਾ ਰੱਖ ਲਿਆ ਉਵੇਂ ਆਪਣੀ ਭੈਣ ਨੂੰ ਵੀ ਰੱਖ ਲਓ ਮਹਿੰਗਾ ਤਿਉਹਾਰ ਆ ਵੀ ਗਰੀਬਾਂ ਤੋਂ ਮਨਾਇਆ ਨੀ ਜਾਣਾ ਹਿੰਮਤ ਤਾਂ ਕਰਕੇ ਦੇਖ ਲੋ ਮੈਂ ਹਿਸਾਬ ਲਾ ਲਿਆ ਹੈ ਨੀ ਤੱਤ ਤੁਹਾਡੇ ਚ ਇਹ ਤਾਂ ਮੈਂ ਹੀ ਭਲਾ ਮਾਨਸ ਹੈ ਜਿਹੜਾ ਲੋਹੜੀ ਤੱਕ ਰੁਕ ਰਿਹਾ ਬੰਦਾ ਮੈਂ ਬਹੁਤ ਅਣਖੀ ਹਾਂ ਮੈਂ ਤੁਹਾਨੂੰ ਦੱਸਦਿਆਂ ਸਹੀ ਗੱਲ ਹੁਣ ਤਾਂ ਤੁਹਾਡੇ ਦੰਦ ਨਿਕਲਦੇ ਆ ਪਤਾ ਲੱਗੂ ਜਦੋਂ ਰੁੱਸ ਕੇ ਪ੍ਰਾਹੁਣਾ ਨਿਕਲ ਗਿਆ ਨੀ ਕੁੜੀਓ ਆ ਲਿਆਓ ਛਾਪੇ ਛੁਪੇ ਚੱਕ ਕੇ ਮੂੰਗਫਲੀ ਵਿਆਹੜੀਆਂ ਵਾਲੇ ਹੋਰ ਤੁਸੀਂ ਸੁਣਾਓ ਪਰਿਵਾਰ ਸਭ ਸੁਖ ਨੰਦ ਸਭ ਸੁਖ ਨੰਦ ਜੀ ਜੱਟ ਨੂੰ ਗੇਲਾ ਕਹਿੰਦੇ ਗੇਲਾ ਅੱਜ ਹੀ ਕਰਿਆ ਉਹ ਤਾਂ ਖੂਹ ਤੇ ਹੀ ਹੁੰਦਾ ਹੈ ਲੋਹੜੀ ਕਰਕੇ ਆ ਗਿਆ ਨਾ ਨਾ ਕੋਈ ਗੱਲ ਨੀ ਦਿਨ ਤਿਉਹਾਰ ਹੈ ਆਪਣੇ ਆਈ ਜਾਂਦੇ ਨੇ ਨਾਲੇ ਇਹ ਤਿਉਹਾਰ ਵਿਹਾਰ ਤਾਂ ਆਪਣਿਆਂ ਨਾਲ ਹੀ ਚੰਗੇ ਲੱਗਦੇ ਨੇ ਕੋਈ ਨਾ ਭੁੱਲ ਜੋ ਬੀਤੀਆਂ ਗੱਲਾਂ ਹਾਂ
सरदार जी खादी पीती गलती कर बैठा है, राम रहे हो जा नहीं है। पहला तुसी अपने छड़े नु समझाओ, मैनू तो ऐसी टाली नाल बन के कुत्ते अग लाती होगी, पर कुत्ते दी पूछ कदे सीधी होई है। जुबान संभाल के गल करो। जुबान संभालनी सानू आंदी है सरदार साहब, पर पहले तुसी अपने छड़े भरा नू संभालो। पहले उठे साडे पिंड च नक वड़ा के आया ते हुण इत्थे आ जंद चढ़दा, ओए असी इत्थे बेइज्जतियां करवाउणियां है ते नाले ये छड़ा थोड़ी घर वाली ने रखा होना जफिया पाउण नू, साडी ने नहीं। बापू चल गुड़िया चल हट पास है पास हट। वागुरू कुड़े भैने तू कहतो एवं दिल जा सिटी बैठी है, है? जिथे चार भांडे होंगे उथे खड़कते होंगे है, आ फड़ चाह पी ला नाले आपा बहू नू भी लियावांगे, एवं फिकर ना कर वे विचोलिया भाई तू ही कुछ कर ला, मैथों नहीं इन्हां दा दुख जा देखा जांदा। हाँ मैं की करा हुण, ना उन्हें सोचा कुछ बोलन लग्या ना इन्हें मार लग्या कुछ सोचा, मेरे बसों बाहर दी गल है हुण। बस कर भाई आ चको जी अपनी मुंदरी, ना तू बन जा हुण वड्डा, करा दे रिश्ता दोवां नू, चल भाई चक चोला चलिए। आलो तुसी भी जाओ दोवे जी, साडे ते रब ने विपता पाई है हुण असी तन्ने जुट्टा गई। हां भाई सुख दे सब साथी हुंदे आ, दुख वेले कोई लागे नहीं लगता। तू किथे जाना चाचा? बड़ा प्राउना तू है, तू ही रहना है, मैं छोटा है, छोटा ही रहूंगा। हुण जे घर ते मुसीबत बनी है आपां दोए रल के नजिठांगे, की कहिंदा? तू ठीक कहंदी सी, सारे बंदे एको जे हुंदे आ। बेबे मैं तां कहनी आपां चन्नू नूं तोरीए ही ना। इन्ना भी माड़ा नहीं, उहने सारे सामने बापू ते हाथ चुक्या सी, जे तू विच ना आउंदी ना तां ओह थप्पड़ बापू दे मूंह ते वज्जणा सी। तारू कई वार ना चाहुंदे होए भी बहुत जे गल्लां इहो जिहियां हो जांदियां जो बंदे नूं करनियां पैंदियां ने। की करनियां पैंदियां? जे तैनूं प्यार करदा ना तां रोक भी सकदा सी। तारू तू जा इत्थों, मैनूं मेरे हाल ते छड्ड दे। हाय वे रब्बा, साडीआं खुशीआं नूं पता नहीं किहदी नजर लग गई। कोई ना धीए, चार दिनां नूं सब आपे ठीक हो जू। भाभी चन्नो दे सहुरिआं तों विचोला ते उहनां दा प्राउणा आए ने। देखे तारो मैं कहा सी ना ओह इन्ने भी माड़े नहीं, देख मैनूं लैण भी आ गए। तारो छोटीआं मोटीआं गल्लां ना हर घर दे विच हुंदीआं ने, उहनां नूं भुला के ही घर जुड़दे ने। अच्छा मैनूं इक गल दस, तू शिंदे नूं सच्ची प्यार करदी है? तां तू नहीं चाहुंदी कि तेरा घर वी बसे? चाहुंदी आ मैं ना बापू नूं कह के अज अपने नाल ही तेरा मुकलावा लै जाऊंगी, ठीक आ? सच्ची? हाँ। चलो छड्डो जी, इंसान गलतियां दा पुतला हुंदा जी, मिट्टी पाओ। वैसे भी थोनू पता ही पीती खादी तो बंदे तो गलती हो जाती है, ऊ बंदा नहीं माड़ा है जी, टाइम माड़ा हुंदा ही बंदे दा किसे वेले, वैसे भी गलती मानदा जी, ओदा खेतों नहीं आउंदा जी हुण मुड़ के। हां जी पक्का खेत भर्ती करता जी, हुण नहीं आउंदा ओ। हां जी तुसी फिकर ना करो जी, घरे नहीं आउंदा जी हुण, तुसी तो बस ऐ दसो जी कि वड्डी नूं लैण वास्ते निम्मा कद आवे जी, ते सोटी दा मकलावा लैण वास्ते असीं किन्ने बंदे आ जाईए जी। बस मुछोलिया बहुत हो गया पखंड तुहाडा, छोटी दा मकलावा तां की, मैं तां हुण वड्डी भी नहीं तोड़नी।
चलो ना ये तो पहला के उन्ना वाला गुस्सा थोड़े ते उतरे तुसी जाओ सत श्री अकाल ठीक है असि भी कोई रिश्ता नहीं रखना है जो टब्बर नाल पहला मेरा देवर घर उकड़ा था उत्तो बोल कबोल कर देने सारे रिश्तेदारां ते पिंड दे सामने जुलूस कढ के रखता बुलाओ कल नूं पंचायत चकाओ समान उन्हां नूं सानू भी कुड़ियां दा घाटा नहीं पर बीबी उच भाभी दा की कसूर आ कसूर दे सकया जे उन्हूं इन्ना ही घर नाल प्यार सी तां ओह घर छड के क्यों गई हैं जे हुण गई है ना मैं भी देरी नहीं चढ़न देना उन्हूं बीबी निक्के निक्के गल्लां नाल रिश्ते टुट जांदे आ टुट्टण नूं रह की गया हुण तू भी बन जा सहुरिआं दा साडी इज्जत बारे ना सोची बथेरियां सुन लिया मैं तेरिया गल सुनो जी सानू सारा कुछ भुल के अपनी कुड़िया बारे सोचना चाहिए देखो गुस्से विच ले फैसले ठीक नहीं हुंदे मैं ता कहनी एक बारी फेर सोच लो पता नहीं केड़ी गल दी सजा मिली है सानू इन्ना उड़ीक उड़ीक क्या दिन आए सी तारो मैं तेथों बना नहीं रह सकता यार हुण अपना मकलावा कदे भी नहीं आ सकता तारो जे तू चाहे आपां उन्हां नूं एक कर सकदे आ ते आपां दोनों भी इकट्ठे हो सकदे आ ओके मैं तू चल मेरे नाल नहीं मैं जा सकती तेरे नाल हुण आपां शायद फिर कदे ना मिलिए खेड़ा तेरे लिए तां जद दिल कीता कहता मैं तेरी हां ते जद दिल कीता छड्ड के चली गई जी लूंगा मैं तेतों बिना जे ना जो होया ते मर जूंगा तेरा कसूर नहीं चाचा किस्मत दा कसूर है यार ना मैं चुन्नी लेके नचदा ना चाचा मेरी वजह तो बेचारे बड़े दा घर भी टूट गया है हे वाहेगुरु बस मेरे बच्चे दा घर बस जाए मैं आज तो बाद अपने घर कदे पैर नहीं पड़ा चाचा चाचा रोना यार तू तू मेरा गला चाचा नहीं तू मेरा आड़ी भी है रोना असी तेरे गुनाहगार हैं यार मन तो मजबूत एक दुख खाई जाता है ओ किसे ने हुण थानू मुखलावा भी नहीं देना मेरा पुत घर आए किवें देणगे मुखलावा किसे दे बुढ़े दा राज है ਕਲਾਵਾ ਤਾਂ ਉਹ ਭੱਜਿਆ ਬੰਦਾ ਲੈਣ ਵਾਲਾ ਚਾਹੀਦਾ ਭਾਬੀ ਸ਼ਿੰਦੇ ਸ਼ਿੰਦੇ ਤੂੰ ਇੱਥੇ ਕੀ ਕਰਨ ਆਇਆ ਤਾਰੂ ਕਿੱਥੇ ਆ ਤਾਰੂ ਨੀ ਤੂੰ ਜਾ ਇੱਥੋਂ ਬਾਪੂ ਆਜੂਗਾ ਤੂੰ ਇਸ ਜਨਮ ਵਿੱਚ ਪਾਉਣਾ अगे दिया रब जाने शुक्र है तेरा बापू घर नहीं है नहीं तो गल वज जानी सी कोई ना वज जाने तो गल मैनू ले बना नहीं जाना वो तो चला जाए तो कितने तेरा बापू ना आजे कोई ना आ जाने तो बापू जी मैं मिलके जाऊंगा समा पैन ते सारा कुछ आपे ठीक हो जू जे अज मैं तेरे नाल तोड़ दिता ता तेरे बापू नू की जवाब दऊंगी मैं अजे तो ओदे सुभा नू नहीं जानदा जे गल फिर मैं बापू जी नाल गल करके तारा नू लेके जाऊंगा
आ बैठा मैं। वे पुत मैं तेरे अगे हाथ जोड़ दिया, मान ला मेरी गल। बेबे मैं इतने किसी का दिल दिखा नहीं आया, निकी जी गल पिछे टुटे रिश्ते में जोड़ना है। नाले बापू जी कह दियो लै गया अपनी घरवाली नू। आ गया तेरा मुंडा। देरी तू टप्पी आया, हुण अंदर पैर ना पाई। जिन्नी पैरी आया ना उन्नी पैरी मुड़ जा। तेन शर्म नहीं आई किसी की धी भैन कट के लिया? केहरी धी भैन कट के लिया? आपकी घर आली लेके आया। ओ तां की हो गया जे ले आया ताई? है तो ओदे घर आली है, चार दिन पहला की बाद च की। जा शगन दे ते तेल चो दे। वे केड़े चावां ना तेल चोवा, इन्हे ता लक बना के रखता मेरा। मुड़ जा पुठा, व्याह वर्गा लगदा मेनू ता। लोग कहणगे पहला चाचे ने चन चाड़ता फिर भतीजे ने। ओ कुपुत्ता क्यों लगा मेरी मिट्टी पलीत करन? जा निकल जा इथों। पता नहीं केड़ी माड़ी कड़ी सी, जदों मैं थोड़ा विचोला बनिया मैं इन्हें रिश्ते करवाए। इनी कुत्ते खानी मेरी कदी नहीं हुई जिनी तू आज कराती है। भाग सिया, एतू पहला की कोई गल बिगड़े कुड़ी नूं आपदे घरे छड्डिया। ओ खड़ जाओ ओए, कानू सारा पिंड सिर ते चुकया, कहिंदे धी भैण कढ लिया किसे दी। लियाया कढ के अगला आपदे सहुरे दी धी साले दी भैण कढ के लियाया, कर लो क्या कर लोगे। ਹੁਣ ਤੂੰ ਸਾਡੀਆਂ ਧੀਆਂ ਭੈਣਾਂ ਕੱਢੇਗਾ? ਸਾਡੇ ਪਿੰਡ ਦੀ ਇੱਜ਼ਤ ਹੈ ਜਿਹਨੂੰ ਤੂੰ ਭਜਾ ਕੇ ਲੈ ਕੇ ਆਇਆ। ਅੱਜ ਇਹਨਾਂ ਨੂੰ ਐਸਾ ਸਬਕ ਸਿਖਾਵਾਂਗੇ, ਮੁੜ ਕੇ ਕੋਈ ਇਹੋ ਜਿਹਾ ਪੁੱਠਾ ਕੰਮ ਨਹੀਂ ਕਰੂ। ਨਾ ਤੈਨੂੰ ਸ਼ਰਮ ਨਹੀਂ ਆਈ ਪਿਓ ਦੀ ਪੱਗ ਰੋਲ ਦੀ? ਗੜਾਸਾ ਮਾਰ ਕੇ ਧੌਣ ਲਾ ਦੂ ਜੇ ਕਿਉਂ ਗਿਆ। ਹੁਣ ਨਾਲੇ ਚੋਰ ਨਾਲੇ ਚਤਰਾਈ, ਕਾਕਾ ਤੂੰ ਸਾਡੇ ਪਿੰਡ ਦੀ ਕੁੜੀ ਕੱਢ ਕੇ ਲਿਆਇਆ, ਨਾਲੇ ਰੋਹ ਮਾਰਦਾ। ਤੇਰੀ ਕੁੜੀ ਕੱਢ ਕੇ ਲਿਆ ਮੈਂ? ਤੇਰੀ ਲੈ ਕੇ ਆਇਆ ਕੁੜੀ ਮੈਂ, ਆਪਦੀ ਘਰ ਵਾਲੀ ਲੈ ਕੇ ਆਇਆ ਮੈਂ। ਇਹ ਤੇਰੇ ਘਰ ਵਾਲੀ ਕਿਵੇਂ ਹੋ ਗਈ ਓਏ? ਇਹ ਤੁਹਾਨੂੰ ਮੈਂ ਦੱਸਦਾ ਜੀ ਕਿਵੇਂ ਹੋ ਗਈ ਇਹਦੀ ਘਰ ਵਾਲੀ। ਐ ਦੱਸਿਓ ਬਾਬਾ ਜੀ, ਇਹਨਾਂ ਦੇ ਨਾਂ ਤਾਂ ਤੁਸੀਂ ਪੜਾਏ ਤੇ ਜੀ? ਹਾਂਜੀ ਮੈਂ ਕਰਾਏ ਸੀ ਜੀ। ਆ ਧੋਤੜ ਜਿਹਾ ਹਲਵਾਈ ਖੜਾ, ਇਹਨਾਂ ਦੇ ਵਿਆਹ ਦੇ ਲੱਡੂ ਜਲੇਬੀਆਂ ਕਿਣ ਬਣਾਏ ਸੀ? ਹਾਂਜੀ ਮੈਂ ਬਣਾਏ ਸੀ ਜੀ। ਇਹਨਾਂ ਦੇ ਵਿਆਹ ਦੇ ਵਿੱਚ ਸ਼ਗਨ ਪਾਇਆ ਤਾਂ ਤੈਂ? ਪਾਇਆ ਸੀ। ਉੱਚੀ ਦਾ ਬੋਲ ਪਾ, ਘੱਟ ਹੀ ਪਾਇਆ ਹੋਊਗਾ। ਹਾਂ ਹਾਂ ਪਾਇਆ ਸੀ। ਲਓ ਸੁਣ ਲਓ ਜੀ, ਸਾਰੀ ਸੰਗਤ ਦੇ ਵਿੱਚ ਕਾਕਾ ਜੀ ਦੇ ਹੱਥ ਵਿੱਚ ਆਪਣੀ ਧੀ ਦਾ ਪੱਲਾ ਤੁਸੀਂ ਉਹ ਫੜਾਇਆ ਤਾ ਜੀ? ਇਹ ਸਾਰਾ ਕੁਛ ਹੁਣ ਕੁੜੀ ਵਾਸਤੇ ਦੁਬਾਰੇ ਕਰਨਾ ਹੈ? ਅਸੀਂ ਇਹੋ ਜਿਹੇ ਖਾਨਦਾਨ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਚੱਲ ਕੁੜੀਏ। ਠੀਕ ਆ ਬਾਪੂ, ਜੇ ਇਹ ਗੱਲ ਆ ਨਾ ਤੁਸੀਂ ਇਹ ਰਿਸ਼ਤੇ ਤੋੜਨੇ ਚਾਹੁੰਦੇ ਹੋ, ਨਾਲੇ ਆਪਣੀ ਹਿੰਡ ਪਕਾ ਕੇ ਆਪਣੀਆਂ ਧੀਆਂ ਨੂੰ ਆਪਣੇ ਘਰ ਖੁਸ਼ ਰੱਖ ਸਕਦੇ ਹੋ, ਤਾਂ ਲੈ ਜਾਓ ਆਪਣੀ ਧੀ ਨੂੰ। ਮੇਰੇ ਵਾਲੀ ਵੀ ਨਾ ਭੇਜਿਓ, ਤੁਸੀਂ ਆਪਣੇ ਘਰ ਖੁਸ਼, ਅਸੀਂ ਆਪਣੇ ਘਰ ਖੁਸ਼। ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਚੱਲ ਸੁਣਨਾ ਮੇਰੀ, ਜੇ ਤੂੰ ਅੱਗੇ ਮੈਂ ਗੜਾਸਾ ਮਾਰ ਕੇ ਧੌਣ ਲਾ ਦੂੰਗਾ। ਓ ਨਾ ਪੁੱਤ ਨਾ, ਨਾ ਪੁੱਤ ਨਾ, ਛੱਡ ਦੇ ਇਹਨੂੰ, ਛੱਡ ਦੇ। ਰੁਕ ਜਾ ਸਰਦਾਰ ਜੀ, ਮੇਰੀ ਗਲਤੀ ਦੀ ਸਜ਼ਾ ਹੈ ਤਾਂ ਮਸੂਮਾ ਨੂੰ ਨਾ ਦਿਓ। ਮੇਰੇ ਤਾਂ ਕੋਈ ਧੀ ਪੁੱਤ ਵੀ ਨਹੀਂ ਹੈ ਜਿਹਦੀ ਸੌਖਾ ਕਿ ਮੈਂ ਤੁਹਾਨੂੰ ਯਕੀਨ ਦਵਾ ਸਕਾਂ।
कि मेरे दिल च कोई पाप नहीं सीगा। मैं तो बस लेके जी अपनी पैड़ा वर्गी कुड़मणी नूं हाथ ला बैठा। सरदार जी उस गलती लई मैं थोड़े नाल इक वादा करदा, मैं घर छड़ के चला जांदा, मुड़ के कदे इत्थे पैर नहीं पावांगा। चाचा तेनू कितने जाने की लोड़ नहीं। बापू जी सारी गलती मेरी है, इहदे मेरे परिवार का कोई दोष नहीं, जिहड़ी गलती हुई है मेरे तो हुई है। जो उस रात असीं तुहाडे घर आए सी इहदे च वी मेरा कसूर आ, ते जो कुछ अज हो रहा इहदा गुनाहगार भी मैं ही हाँ। पर मैं तारू नूं बहुत प्यार करदा बापू जी। ਤੁਹਾਨੂੰ ਲੱਗਦਾ ਮੈਂ ਉਹਨੂੰ ਪਿਆਰ ਕਰਕੇ ਗੁਨਾਹ ਕੀਤਾ, ਤੁਸੀਂ ਮੈਨੂੰ ਸਜ਼ਾ ਦੇ ਸਕਦੇ। ਪੁੱਤ गुड़मणी है, उस दिन मैं गुस्से च तेनू बुरा बोल बोलिया। ओहो कोई नी भाई, लड़दियां दे मेहने अगे गाउंदियां दियां सिटणियां। ओ बड़िया प्रौणिया गाह नू आजा चाचा, नाले सारी परिया दे विच एक गल मेरी साफ सुन ला। तेरे अज हो गए 101 रिश्ते, हैं चाचा हो के 100-100 सापां पुआई बैठे, भतीजे दी उंगलां खाली फिरदियां, गाहां इन्हां सारियां दे जवाकां दे रिश्ते मैं कराऊंगा। ओ बग्गी ते तेरे कमा दो निकले हो दिन बाज पै गया। ओ भाभी रोटी तां पा दे। ਬੇ ਪਾ ਦਿੰਨੀ ਆ, ਆ ਸ਼ੀਸ਼ਾ ਮੋਤਰਾਂ ਦੇ ਲੈ ਕੇ ਬਹਿ ਜਾਂਦੇ, ਛੱਡਦੇ ਆਸਾਂ, ਹੁਣ ਨੀ ਆਉਂਦਾ ਤੇਰਾ ਮਕਲਾਵਾ। गाम के से छोरे रेवे डाउन टू अर्थ पर काम ब्रांडेड करना, खावे रोटी माँ के हाथ की सुबह ते शाम, रखे कुर्ते के ऊपर काला परना। गाम के से छोरे रेवे डाउन टू अर्थ पर काम ब्रांडेड करना, खावे रोटी माँ के हाथ की सुबह ते शाम, रखे कुर्ते के ऊपर काला परना। रिप्रेजेंट हरियाणा ने करना, रे तेरे एलवीर गुच्ची आले रोज आके पूछे तेरा कुर्ता डिलीवर कब करना। रे तेरे एलवीर गुच्ची आले रोज आके पूछे तेरा कुर्ता डिलीवर कब करना। रे तेरे एलवीर गुच्ची आले रोज आके पूछे तेरा कुर्ता डिलीवर कब करना। कहानी तेरी मेरी ये
जिसम तेरा ही होके मैं रहा तेरे बिन तेरे संग तेरा ही होके मैं रहा ओ जाने जा ओ जाने जा
खैरियत, पूछो ना मेरी खैरियत, पूछो ना मेरी खैरियत, मैरियत वैरियत अपनों से बनी है बैरियत, अपनों से बनी जो बैरियत, पूछो ना मेरी तू खैरियत, मिलती ही रहती है तू, मिलती ही रहती तू मेरी है रू, तुझसे सवाल मेरे दिन बजे और कितने तेरे, मेरे सिर पे है बोझ सा कैसा मैं तारू उसे, बदलू मैं खुद को आज संवारू तुझे, सालों से बेचैनी रात को सोने नहीं देती है, देती है क्यों, सपनों के बोझ में आके बस रहती है, सहती है, सहती है क्यों, नींदों को कत्ल किया और एक और गुना मैंने सर पे लिया, लगता है मंजर सांसों को धीरे धीरे मेरी रोक रहा, खैरियत खैरियत पूछो ना मेरी खैरियत, पूछो ना मेरी खैरियत, पूछो ना मेरी खैरियत, बैरियत बैरियत अपनों से बनी है बैरियत, अपनों से बनी जो बैरियत, पूछो ना मेरी तो खैरियत, क्या आज विश का प्याला ही गले में आ चुका है, इसलिए बोल भी कड़े और जहर गलती कलम मेरी, कितनी बात ये दिल तेरे पास या दिल मेरे पास, इशारे समझने लगा था मैं तेरे पर, तूने समझे जज्बात क्या, और मंजिल भी चलती रहेगी, वो रुकने का नाम नहीं लेगी कसम से, अब तू घूमेगी औरों के साथ ही, फिर करती है मेरी तू बात क्या, और लफ्जों पे बांधी हुई है तूने ये जंजीरें हमारे अधीन क्यों, और काश मैं देखता नहीं तुझे उस दिन तू इतनी हसीन क्यों, पर्दा शर्म का गिराया हुआ होता तूने तो हम भी करीब थे, ये सब तो किस्मत की बातें हैं, आज खाली कल ये अफीम थे, मुलाकातें मिटती रहेंगी क्योंकि अब मैं खुद को अकेला ही प्यारा हूँ, अकेले से मतलब मेरा कि मैं खाली आकाश में अकेला तारा हूँ, अकेले से मतलब मेरा अगर दिल मेरा टूटे तो खुद ही मना रहा हूँ, देखो ना मुझको तुम ऐसे, मैं खुद की लिखाई में डूबता जा रहा हूँ, आंखों में आंसू थे तेरे, आंखों में आंसू थे मेरे, I feel like Saturday, जैसे लास्ट दिन हो मेरा हफ्ते का, अब मुझसे बदले तुम ले रे, आंखों में आंसू थे तेरे, आंखों में आंसू थे मेरे, I feel like Saturday, जैसे लास्ट दिन हो मेरा हफ्ते का, अब मुझसे बदले तुम ले रे, समय समय की थी बात ये दिल तेरे पास या दिल मेरे पास, समय की थी बात ये दिल तेरे पास या दिल मेरे पास, इशारे समझने लगा था मैं तेरे पर, तूने समझे जज्बात क्या, और मंजिल भी चलती रहेगी, वो रुकने का नाम नहीं लेगी कसम से, अब तू घूमेगी औरों के साथ ही,
फिर करती है मेरी तो बात क्या, और लफ्जों पे बांधी हुई है तूने ये जंजीरें हमारे अधीन क्यों, और काश मैं देखता नहीं तुझे उस दिन तू इतनी हसीन क्यों, पर्दा शर्म का गिराया हुआ होता तूने तो हम भी करीब थे, ये सब तो किस्मत की बातें हैं, आज खाली कल ये अफीम थे, मुलाकातें मिटती रहेंगी क्योंकि अब मैं खुद को अकेला ही प्यारा हूँ, अकेले से मतलब मेरा कि मैं खाली आकाश में अकेला तारा हूँ, अकेले से मतलब मेरा अगर दिल मेरा टूटे तो खुद ही मना रहा हूँ, देखो ना मुझको तुम ऐसे मैं खुद की लिखाई में डूबता जा रहा हूँ, आंखों में आंसू थे तेरे, आंखों में आंसू थे मेरे, I feel like Saturday, जैसे लास्ट दिनों मेरा हफ्ते का, अब मुझसे बदले तुम ले रे, आंखों में आंसू थे तेरे, आंखों में आंसू थे मेरे, I feel like Saturday, जैसे लास्ट दिनों मेरा हफ्ते का, अब मुझसे बदले तुम ले रे, समय समय की थी बात ये, दिल तेरे पास या दिल मेरे पास, हाँ आंखें मीचे सपने में देख रहा हूँ, धीमे धीमे लाइट भी चमक रही है, देखो दुनिया मेरी आ रहा हूँ अजवार, धीमे धीमे गला मेरा सूख रहा है, पानी भी ना हो चाहे नसीब मुझे, गुम हूँ कहीं मैं मुझे ढूंढ लो ना, मैं यहाँ हूँ अजवार, बातें हैं हमारी इस दुनिया की नहीं, तुम हो अलग और के जैसे नहीं, शोर मेरे कानों में है गूंजता वही अजवार अजवार, जिस उम्र में हाथों में हो बैट बॉल, खाने में हो क्रीम रोल, जिंदगी हो शाही, उस उम्र में सब कुछ बोला मैंने, बचपन खोया पहचान बनाई, जिस उम्र में हाथों में हो बैट बॉल, खाने में हो क्रीम रोल, जिंदगी हो शाही, ज्यादा मैं मानता था मेरे लिए जिंदगी, मैं तो घूमता रहता हूँ हर गली में, तुझे पता कितनी बार आया पास तेरे,
तुझे पता कितने साथ छोड़े, कितने साथ छोड़े तेरे लिए। मैं सोया भी नहीं हूँ, मेरी नींद तू बन जा। मैं रोया भी नहीं, मेरे आंसू तू बन जा। कभी सोचा तूने मेरे बारे क्या, कभी सोचा मैंने तेरे बारे क्या। हम दोनों बस लड़ते रहे, कभी सोचा हमारे बारे क्या। कभी सोचा मैंने तेरे बारे क्या, कभी सोचा तूने मेरे बारे क्या। हम दोनों बस लड़ते रहे, कभी सोचा हमारे बारे क्या। मेरे संग सब भाए तुझे। कोई होगी गल दिल दी सुनावा तेनू सोनिए।